ਗੁਰਦੁਆਰਾ ਸਾਹਿਬ ਨਨਕਾਣਾ ਸਾਹਿਬ ਤੋਂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਆਗਮਨ ਪੁਰਬ ਨੂੰ ਸਮਰਪਿਤ ਇਹ ਪ੍ਰੋਗਰਾਮ ਦੀ ਕਵਰੇਜ ਨੂੰ ਤੁਸੀਂ ਪੰਜਾਬੀ ਰੇਡੀਓ USA ਦੇ ਉੱਤੇ ਸੁਣ ਰਹੇ ਹੋ। तेरे कवन कवन गुण कह गावा, तू साहिब गुणी निदाना, तुमरी महिमा बरन ना सकूं, उठा
दस्यो मार सल को क्यों मिलाया। मैं दस्यो मार जिस सल को क्यों मिलाया। मैं तारे आया तुझे वरना साया, तुझे वरना साया। मैं तारे नित सेवो साहिब अपना सत्संग मिलाया। मन अर्पियो हो मैं दो नित पंथ जलाया। नित सेवा साहिब अपना साहिब अपना। नित सेवा साहिब अपना सत्संग मिलाया। मैं तारे कुंडा पाया तुझे वरना साया, तुझे वरना साया। मैं तारे कुंडा पाया तुझे वरना साया, तुझे वरना साया। सबे आसा पूरिया पुरमैल बुलाया। सबे आसा पूरिया सबे आसा निजारे निजा बदनी रे नी रे नी रे नी मपदा निजा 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 नी नी पानी पावा गरे रे मपा रे गा मपदा पमा दरजा। सबे आसा पूरिया पुरमैल बुलाया। तुझे वड बोल न सूझी मेरे मित्र गुसाया। मैं तारे कुंडा
ऐसे गुरु को बल बल जाए, ऐसे गुरु को बल बल जाए, ऐसे गुरु को बल बल जाए, ऐसे गुरु को बल बल जाए। आप मुकत मोए, आप मुकत मोए तारे, ऐसे गुरु को बल बल जाए, ऐसे गुरु को बल बल जाए। नरपत नमस्कारे, नारायण नरपत नमस्कारे, नारायण नरपत नमस्कारे, नारायण नरपत नमस्कारे, ऐसे गुरु को बल बल जाए, ऐसे गुरु को बल बल जाए। आप मुकत मोहे, आप मुकत मोहे तारे, ऐसे गुरु को बल बल जाए, ऐसे गुरु को बल बल जाए। कवन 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 गुण कहिए, कवन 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 गुण कहिए, अंत नहीं कछ पारे, अंत नहीं कछ पारे। लाख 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 कोई और, लाख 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 कोई और, कोई सो विचारे, कोई सो विचारे, ऐसे गुरु को बल बल जाए, ऐसे गुरु को बल बल जाए। आप मुकत मोए, आप मुकत मोए तारे, ऐसे गुरु को बल बल जाए, ऐसे गुरु को बल बल जाए।
ਬਿਸਮ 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 ਹੀ ਪਈ ਹੈ ਬਿਸਮ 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 ਹੀ ਪਈ ਹੈ ਲਾਲ ਲਾਲ ਰੰਗਾ ਦੇ ਕੋ ਨਾਨਕ ਸੰਤਨ ਰਸ ਆਈ ਸੰਤਨ ਰਸ ਆਈ ਕੋ ਨਾਨਕ ਸੰਤਨ ਰਸ ਆਈ ਕੋ ਨਾਨਕ ਸੰਤਨ ਰਸ ਆਈ ਜਿਉ ਚਾਰ ਗੁਰਾ ਮੁਸਕਾਰੇ ਜਿਉ ਚਾਰ ਗੁਰਾ ਮੁਸਕਾਰੇ ਐਸੇ ਗੁਰ ਕੋ ਬਲ ਬਲ ਜਾਏ ਐਸੇ ਗੁਰ ਕੋ ਬਲ ਬਲ ਜਾਏ ਆਪ ਮੁਕਤ ਮੋਏ ਆਪ ਮੁਕਤ ਮੋਏ ਤਾਰੇ ਐਸੇ ਗੁਰ ਕੋ ਬਲ ਬਲ ਜਾਏ ਐਸੇ ਗੁਰ ਕੋ ਬਲ ਬਲ ਜਾਏ ਐਸੇ ਗੁਰ ਕੋ ਬਲ ਬਲ ਜਾਏ ਬਲ ਬਲ ਜਾਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਸਾਹਿਬ ਨਨਕਾਣਾ ਸਾਹਿਬ ਤੋਂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਆਗਮਨ ਪੁਰਬ ਨੂੰ ਸਮਰਪਿਤ ਇਹ ਪ੍ਰੋਗਰਾਮ ਦੀ ਕਵਰੇਜ ਨੂੰ ਤੁਸੀਂ ਪੰਜਾਬੀ ਰੇਡੀਓ USA ਦੇ ਉੱਤੇ ਸੁਣ ਰਹੇ ਹੋ। ਸ਼੍ਰੀ मैं बिन गुर देखे नींद ना
सूतल मेरे मन तन प्राणा और बिन दूजा और न जाना। मधुसूदन मेरे मन तन प्राणा हो हर बिन दूजा अब न जाना। कोई सजन मिले वड पागी मैं हर प्रभु प्यारा दसे मैं हरि प्रभु प्यारा दसे जियो मैं हरि प्रभु प्यारा दसे जियो मैं बिन गुरुदेव नीर नावे मैं बिन गुरुदेव नीर नावे। हो मन तन खोजी पाल पलाई जो प्यारा प्रीतम मिले मेरी माई। हो मन तन खोजी पाल पलाई जो प्यारा प्रीतम मिले मेरी माई। मिल सत्संगत खोज दसाई विच संगत हर प्रभु बसे जियो विच संगत हर प्रभु बसे जियो विच संगत हर प्रभु बसे जियो मैं बिन गुरुदेव नीर नावे मैं बिन गुरुदेव नीर नावे।
ਕਰੋ ਪ੍ਰਤਿਪਾਲਾ ਮੇਰਾ ਪਿਆਰਾ ਪ੍ਰੀਤਮ ਸਤਿਗੁਰ ਰਖਵਾਲਾ ਹਮ ਬਾਰਕ ਦੀਨ ਕਰੋ ਪ੍ਰਤਿਪਾਲਾ ਮੇਰਾ ਮਾਤ ਪਿਤਾ ਗੁਰ ਸਤਿਗੁਰ ਪੂਰਾ ਗੁਰ ਜਲ ਮਿਲ ਕਮਲ ਬਿਗਸੇ ਜੀਓ ਗੁਰ ਜਲ ਮਿਲ ਕਮਲ ਬਿਗਸੇ ਜੀਓ ਗੁਰ ਜਲ ਮਿਲ ਕਮਲ ਬਿਗਸੇ ਜੀਓ ਮੈਂ ਬਿਨ ਗੁਰ ਦੇ ਨੀਂਦ ਨਾ ਆਵੇ, ਬਿਨ ਗੁਰ ਦੇ ਨੀਂਦ ਨਾ ਆਵੇ। ਮੈਂ ਬਿਨ ਗੁਰ ਦੇਖੇ ਨੀਂਦ ਨਾ ਆਵੇ, ਮੇਰੇ ਮਨ ਤਨ ਵੇਦ ਗੁਰ ਬਿਨ ਮੋਹ ਲਗਾਏ। ਮੇਰੇ ਗੁਰ ਦੇਖੇ ਨੀਂਦ ਨਾ ਆਵੇ, ਮੇਰੇ ਮਨ ਤਨ ਵੇਦ ਗੁਰ ਬਿਨ ਮੋਹ ਲਗਾਏ। ਹਰਿ ਹਰਿ ਦਇਆ ਕਰੋ ਗੁਰ ਮੇਲੋ ਜਨ ਨਾਨਕ ਗੁਰ ਮਿਲੇ ਸੇ ਜੀਓ ਜਨ ਨਾਨਕ ਗੁਰ ਮਿਲੇ ਸੇ ਜੀਓ ਜਨ ਨਾਨਕ ਗੁਰ ਮਿਲੇ ਸੇ ਜੀਓ ਮੈਂ ਬਿਨ ਗੁਰ ਦੇਖੇ ਨੀਂਦ ਨਾ ਆਵੇ, ਮੈਂ ਬਿਨ ਗੁਰ ਦੇਖੇ ਨੀਂਦ ਨਾ ਆਵੇ, ਨੀਂਦ ਨਾ ਆਵੇ, ਨੀਂਦ ਨਾ ਆਵੇ। ਗੁਰਦੁਆਰਾ ਸਾਹਿਬ ਨਨਕਾਣਾ ਸਾਹਿਬ ਤੋਂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਆਗਮਨ ਪੁਰਬ ਨੂੰ ਸਮਰਪਿਤ ਇਹ ਪ੍ਰੋਗਰਾਮ ਦੀ ਕਵਰੇਜ ਨੂੰ ਤੁਸੀਂ ਪੰਜਾਬੀ ਰੇਡੀਓ USA ਦੇ ਉੱਤੇ ਸੁਣ ਰਹੇ ਹੋ। ਸਭਨਾ ਵਿੱਚ ਤੂੰ ਵਰਤਦਾ ਸ਼ਾਹ ਸਭਨਾ ਸਭਨਾ ਸਭਨਾ
ਸਭਨਾ ਵਿੱਚ ਤੂੰ ਵਰਤਦਾ ਸ਼ਾਹ ਸਭਨਾ ਵਿੱਚ ਤੂੰ ਵਰਤਦਾ ਸਪਨਾ ਵਿੱਚ ਤੂੰ ਵਰਤਦਾ ਸ਼ਾਹ ਸਪਨਾ ਵਿੱਚ ਤੂੰ ਵਰਤਦਾ ਸ਼ਾਹ ਸਭ ਤੁਝੇ ਪਿਆਰੇ ਦਿਨ ਰਾਤ ਸਭ ਤੁਝੇ ਪਿਆਰੇ ਦਿਨ ਰਾਤ ਸਪਨਾ ਵਿੱਚ ਤੂੰ ਵਰਤਦਾ ਸ਼ਾਹ ਸਪਨਾ ਵਿੱਚ ਤੂੰ ਵਰਤਦਾ ਸ਼ਾਹ ਸਭ ਤੁਝੇ ਪਿਆਰੇ ਦਿਨ ਰਾਤ ਸਭ ਤੁਝੇ ਪਿਆਰੇ ਦਿਨ ਰਾਤ ਸਭ ਤੁਝ ਹੀ ਥਾਂ ਮੰਗਦੇ ਮੇਰੇ ਸ਼ਾਹ ਸਭ ਤੁਝ ਹੀ ਥਾਂ ਮੰਗਦੇ ਮੇਰੇ ਸ਼ਾਹ ਤੂੰ ਸਭਨਾ ਕਰੇ ਕਿਦਾਰ ਤੂੰ ਸਭਨਾ ਕਰੇ ਕਿਦਾਰ ਤੂੰ ਸਭਨਾ ਕਰੇ ਕਿਦਾਰ ਸਪਨਾ ਵਿੱਚ ਤੂੰ ਵਰਤਦਾ ਸ਼ਾਹ ਸਪਨਾ ਵਿੱਚ ਤੂੰ ਵਰਤਦਾ ਸ਼ਾਹ ਸਭ ਤੁਝੇ ਪਿਆਰੇ ਦਿਨ ਰਾਤ ਸਭ ਤੁਝੇ ਪਿਆਰੇ ਦਿਨ ਰਾਤ ਮੇਰੇ ਸ਼ਾਹ ਮੇਰੇ ਸ਼ਾਹ ਮੇਰੇ ਸ਼ਾਹ ਮੇਰੇ ਸ਼ਾਹ ਮੈਂ ਹਰ ਦਰਸ਼ਨ ਸੁਖ ਹੋਏ ਮੈਂ ਹਰ ਦਰਸ਼ਨ ਸੁਖ ਹੋਏ ਹਮਰੀ ਬੇਦਨ ਤੂੰ ਜਾਣਦਾ ਚਾਹ ਹਮਰੀ ਬੇਦਨ ਤੂੰ ਜਾਣਦਾ ਚਾਹ ਅਮਰ ਕਿਆ ਜਾਣੇ ਹੋਏ खबर क्या जाने कोई खबर क्या जाने कोई सपना ਵਿੱਚ ਤੂੰ ਵਰਤਦਾ ਸ਼ਾਹ ਸਪਨਾ ਵਿੱਚ ਤੂੰ ਵਰਤਦਾ ਸ਼ਾਹ ਸਭ ਤੁਝੇ ਪਿਆਰੇ ਦਿਨ ਰਾਤ ਸਭ ਤੁਝੇ ਪਿਆਰੇ ਦਿਨ ਰਾਤ ਸਾਚਾ ਸਾਹਿਬ ਸੱਚ ਤੂੰ ਮੇਰੇ ਸ਼ਾਹ ਸਾਚਾ ਸਾਹਿਬ ਸੱਚ ਤੂੰ ਮੇਰੇ ਸ਼ਾਹ ਤੇਰਾ
सच सब होए, झूठा को आखिए झूठा को आखिए नारी होए, नारी होए, दूजा नारी होए, दूजा नारी होए, सपना विच तू ਵਰਤਦਾ सपना विच तू वरतदा सब तुझे प्यारे दिन रात, सब तुझे प्यारे दिन रात। सबको तुझे ही विच है है मेरे सबको सनि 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 सानि द प द नि सनि सनि द ध म प द म प द म प द म रे म प द रे गा रे गा सा रे गा रे सा रे गा रे गा सनि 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 द नि द प द प म गा रि रे रि सा रि सा रि द प द रि द म प द म प द म रे गा सबको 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 तुझ विच है मेरे शाह, विच है मेरे शाह। सबको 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 तुझ ही विच है मेरे शाह। सबको तुझ ही विच है मेरे शाह। तुझ पे पार कोई ना है, सब जी गिरे तू सबका मेरे शाह। सब जी रे तू सबका मेरे शाह, सब तुझ ही आए समाए। सब तुझ ही आए समाए, सब तुझ ही आए समाए, सब
ਵਿੱਚ ਤੂੰ ਵਰਤਦਾ ਸ਼ਾਹ, ਸਪਨਾ ਵਿੱਚ ਤੂੰ ਵਰਤਦਾ ਸ਼ਾਹ, ਸਭ ਤੁਝੇ ਜਾਵੇ ਦਿਨ ਰਾਤ, ਸਭ ਤੁਝੇ ਜਾਵੇ ਦਿਨ ਰਾਤ, ਸਪਨਾ ਵਿੱਚ ਤੂੰ ਵਰਤਦਾ ਸ਼ਾਹ, ਸਪਨਾ ਵਿੱਚ ਤੂੰ ਵਰਤਦਾ ਸ਼ਾਹ, ਸਭ ਤੁਝੇ ਜਾਵੇ ਦਿਨ ਰਾਤ, ਸਭ ਤੁਝੇ ਜਾਵੇ ਦਿਨ ਰਾਤ। ਸਪਨਾ ਕੀ ਤੂੰ ਆਸ ਮੇਰੇ ਪਿਆਰੇ, सबना की तू आस है मेरे प्यारे, आस है मेरे प्यारे, सबना की सबना की तू आस है मेरे प्यारे, मेरे प्यारे, सब तुझे प्यारे मेरे शाह। सपना की तू आस मेरे प्यारे, सपना की तू आस मेरे प्यारे, सब तुझे आवे मेरे शाह, सब तुझे आवे मेरे शाह, जो पावे जो रख तू मेरे प्यारे, जो पावे जो रख तू मेरे प्यारे, सच नानक के पातशाह, सच नानक के पातशाह, सच नानक के पातशाह, सच नानक के पातशाह, सबना विच तू वरतदा शाह, सबना विच तू वरतदा शाह, सब तुझे याद दिन रात, सब तुझे याद दिन रात, सब तुझे ही मंग दे मेरे शाह, सब तुझे ही मंग दे मेरे शाह, तू सबना करे दीदार, तू सबना करे दीदार, तू सबना करे दीदार, तू सबना करे दीदार, सपना विच तू वरतदा शाह, सपना विच तू वरतदा शाह, सब तुझे याद दिन रात, सब तुझे याद दिन रात।
ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਪੰਜਾਬੀ ਰੇਡੀਓ USA ਉੱਤੇ ਚੱਲ ਰਹੀ ਗੁਰਦੁਆਰਾ ਸਾਹਿਬ ਜਨਮ ਅਸਥਾਨ ਨਨਕਾਣਾ ਸਾਹਿਬ ਤੋਂ ਇਸ ਕਵਰੇਜ ਨੂੰ ਤੁਹਾਡੇ ਸਾਰਿਆਂ ਤੱਕ ਪਹੁੰਚਾਉਣ ਦੇ ਵਿੱਚ ਸਾਡਾ ਸਹਿਯੋਗ ਕੀਤਾ ਹੈ ਸਿਆਟਲ ਦੀਆਂ ਸੰਗਤਾਂ ਸਤਨਾਮ ਸਿੰਘ, ਹਰਬੰਸ ਕੌਰ ਸ਼ੇਰਗਿੱਲ ਸੈਲਮਾ, ਸਵਰਨ ਕੌਰ ਪੰਨੂ ਸੈਲਮਾ, ਕਸ਼ਮੀਰ ਕੌਰ ਪੰਨੂ, ਕੇਵਲ ਸਿੰਘ, ਤੇਜਿੰਦਰ ਕੌਰ ਜਾਹਲ ਯੂਬਾ ਸਿਟੀ, ਮਨਜੀਤ ਸਿੰਘ ਕਸ਼ਮੀਰ ਕੌਰ ਯੂਬਾ ਸਿਟੀ, ਦਲਬੀਰ ਸਿੰਘ ਜਸਵੰਤ ਕੌਰ ਅਟਵਾਲ ਯੂਬਾ ਸਿਟੀ, ਮਹਿੰਦਰ ਸਿੰਘ, ਹਰਜੀਤ ਕੌਰ ਜੱਜ ਯੂਬਾ ਸਿਟੀ, ਨਾਗਰਾ ਪਰਿਵਾਰ ਸੈਕਰਾਮੈਂਟੋ, ਗੁਰਚਰਨ ਸਿੰਘ ਬੇਕਰਸਫੀਲਡ, ਨਰਿੰਦਰਜੀਤ ਸਿੰਘ ਗਿੱਲ ਯੂਨੀਅਨ ਸਿਟੀ, ਬਲਵਿੰਦਰ ਕੌਰ ਬੇਕਰਸਫੀਲਡ, ਸੁਖਦੇਵ ਸੰਧੂ ਐਲਗਰੋਵ, ਸੁਖਜਿੰਦਰ ਸਿੰਘ ਫ੍ਰੈਜ਼ਨੋ, ਸਤਨਾਮ ਸਿੰਘ ਯੂਬਾ ਸਿਟੀ, ਗੁਰਿੰਦਰ ਸਿੰਘ ਘੁੰਮਣ ਰੋਜ਼ਵੈਲ, ਗੁਰਪ੍ਰੀਤ ਸਿੰਘ ਢਿੱਲੋਂ ਬਰਕਲੇ, ਸ਼ਮਸ਼ੇਰ ਸਿੰਘ ਪ੍ਰਧਾਨ ਸ਼ਹੀਦ ਭਾਈ ਮਨੀ ਸਿੰਘ ਕਲਚਰਲ ਸੁਸਾਇਟੀ ਨਿਊਯਾਰਕ, ਮਹਿੰਦਰ ਕੌਰ ਸੈਨ ਹੋਜ਼ੇ, ਰਸ਼ਪਾਲ ਕੌਰ ਬਾਸੀ ਸੈਂਗਰ, ਹਰਨੇਕ ਸਿੰਘ ਪਾਬਲਾ ਇੰਡੀਅਨ ਕੁਜ਼ੀਨ ਸਿਆਟਲ, ਕੁਲਦੀਪ ਕੌਰ ਜਗਤਾਰ ਕੌਰ ਸੈਕਰਾਮੈਂਟੋ, ਜਸਵੀਰ ਸਿੰਘ ਸਿੱਧੂ, ਕੁਲਵੰਤ ਸਿੰਘ ਮੰਡੇਰਾ ਤੇ ਗੁਪਤਦਾਨੀ ਪਰਿਵਾਰ, ਇਹਨਾਂ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ। ਜੇ ਤੁਸੀਂ ਵੀ ਇਸ ਕਵਰੇਜ ਦੇ ਵਿੱਚ ਆਪਣਾ ਯੋਗਦਾਨ ਪਾਉਣਾ ਚਾਹੁੰਦੇ ਹੋ, ਸਪਾਂਸਰ ਕਰਨਾ ਚਾਹੁੰਦੇ ਹੋ ਤਾਂ ਕਾਲ 408 272 5200। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। तेरे कमल कमल गुन कहे कहे गावा तेरे कमल कमल गुन कहे कहे गावा तू साहिब गुणे दाना तुम्हारी महिमा वर्ण न साको तू ठाकुर स्वामी मेरे सर्व कला बन आई प्रकट भई सगले जुग अंतर गुरु नानक की वडियाई ना तीर तलवार
ਬਾਬੇ ਤਾਰੇ ਚਾਰ ਚੱਕ ਨੌ ਖੰਡ ਕੁਤਨੀ ਸੱਚਾ ਢੋਆ ਗੁਰਮੁਖ ਕਲ ਵਿੱਚ ਪ੍ਰਗਟ ਹੋਆ ਗੁਰਮੁਖ ਕਲ ਵਿੱਚ ਪ੍ਰਗਟ ਹੋਆ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ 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 ਬਾਬੇ ਤਾਰੇ ਚਾਰ ਚੱਕ ਨੌ ਖੰਡ ਕੁਤਨੀ ਸੱਚਾ ਢੋਆ ਨੌ ਖੰਡ ਕੁਤਨੀ ਸੱਚਾ ਢੋਆ ਗੁਰਮੁਖ ਕਲ ਵਿੱਚ ਪ੍ਰਗਟ ਹੋਆ ਗੁਰਮੁਖ ਕਲ ਵਿੱਚ ਪ੍ਰਗਟ ਹੋਆ ਮਿੱਟੀ ਧੁੰਦ ਜਗ ਚਾਨਣ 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 ਹੋਆ ਸਤਿਗੁਰ ਨਾਨਕ ਪ੍ਰਗਟਿਆ ਮਿੱਟੀ ਧੁੰਦ ਜਗ ਚਾਨਣ ਹੋਆ ਸਤਿਗੁਰ ਨਾਨਕ ਪ੍ਰਗਟਿਆ ਮਿੱਟੀ ਧੁੰਦ ਜਗ ਚਾਨਣ ਹੋਆ ਮਿੱਟੀ ਧੁੰਦ ਜਗ ਚਾਨਣ ਹੋਆ ਮਿੱਟੀ ਧੁੰਦ ਜਗ ਚਾਨਣ ਹੋਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ हमरे गणत न गणिया खाई हमरी गणत न गणिया खाई अपना बिरद पछा ਗੁਰਦੁਆਰਾ ਸਾਹਿਬ ਨਨਕਾਣਾ ਸਾਹਿਬ ਤੋਂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਆਗਮਨ ਪੁਰਬ ਨੂੰ ਸਮਰਪਿਤ ਇਹ ਪ੍ਰੋਗਰਾਮ ਦੀ ਕਵਰੇਜ ਨੂੰ ਤੁਸੀਂ ਪੰਜਾਬੀ ਰੇਡੀਓ USA ਦੇ ਉੱਤੇ ਸੁਣ ਰਹੇ ਹੋ। हाथ तेरा के कर अपने हाथ दे राखे कर अपने सदा सदा रंगमा सदा सदा
ਸਦਾ ਸਦਾ ਰੰਗਮਾਨਾ ਨ ਜਾਣੇ ਮੇਰਾ ਕੋਈ ਨਾ ਨ ਜਾਣੇ ਮੇਰਾ ਕੋਈ ਨਾ ਨ ਜਾਣੇ ਮੇਰਾ ਕੋਈ ਨਾ ਨ ਜਾਣੇ ਮੇਰਾ ਨਾਮ ਨ ਜਾਣੇ ਮੇਰਾ ਕੋਈ ਨਾਮ ਨ ਜਾਣੇ ਮੇਰਾ ਬਾਬਾ ਨਾਨਕ ਸਭ ਤੇਰੀ ਵਡਿਆਈ ਬਾਬਾ ਨਾਨਕ ਸਭ ਤੇਰੀ ਵਡਿਆਈ ਬਾਬਾ ਨਾਨਕ ਸਭ ਤੇਰੀ ਵਡਿਆਈ ਨਾਮ ਨ ਜਾਣੇ ਮੇਰਾ ਕੋਈ ਨਾ ਨ ਜਾਣੇ ਮੇਰਾ ਨਾਮ ਨ ਜਾਣੇ ਮੇਰਾ ਕੋਈ ਨਾਮ ਨ ਜਾਣੇ ਮੇਰਾ ਤੂੰ ਵਿਸਰੇ ਤਾਂ ਸਭ ਕੋ ਲਾਗੋ ਚੀਤ ਆਵੇ ਤਾਂ ਸੇਵਾ ਤੂੰ ਵਿਸਰੇ ਤਾਂ ਸਭ ਤੋਂ ਲਾਗੋ ਜੀਤ ਆਵੇ ਤਾਂ ਸੇਵਾ ਅਮਰ ਕੋ ਦੂਜਾ ਸੋਚੇ ਸਾਚੇ ਅਲਖ ਅਦੇਵਾ ਅਮਰਨ ਕੋ ਦੂਜਾ ਸੂਝੇ ਸਾਚੇ ਅਲਖ ਅਭੇਵਾ ਕਹੋ ਨਾਨਕ ਸਭ ਤੇਰੀ ਵਡਿਆਈ ਕਹੋ ਨਾਨਕ ਸਭ ਤੇਰੀ ਵਡਿਆਈ ਨਾਨਕ ਸਭ ਤੇਰੀ ਵਡਿਆਈ ਨਾਮ ਨ ਜਾਣੇ ਮੇਰਾ ਕੋਈ ਨਾਮ ਨ ਜਾਣੇ ਮੇਰਾ ਕੋਈ ਨਾਮ ਨ ਜਾਣੇ ਮੇਰਾ
ਤੇਰੀ ਟੇਕ ਤੇਰਾ ਆਧਾਰਾ ਹਾਥ ਦੇ ਤੂੰ ਰਾਖੇ ਜਿਸ ਜਨ ਉੱਪਰ ਤੇਰੀ ਕਿਰਪਾ ਤਿਸ ਕੋ ਬਿਪਨ ਕੋ ਬਾਖੇ ਜਿਸ ਜਨ ਉੱਪਰ ਤੇਰੀ ਕਿਰਪਾ ਤਿਸ ਕੋ ਬਿਪਨ ਕੋ ਬਾਖੇ ਨਾਨਕ ਸਭ ਤੇਰੀ ਵਡਿਆਈ ਗਾਵੋ ਨਾਨਕ ਸਭ ਤੇਰੀ ਵਡਿਆਈ ਨਾਨਕ ਸਭ ਤੇਰੀ ਵਡਿਆਈ ਨਾਮ ਨ ਜਾਣੇ ਮੇਰਾ ਕੋਈ ਨਾਮ ਨ ਜਾਣੇ ਮੇਰਾ ਨਾਮ ਨ ਜਾਣੇ ਮੇਰਾ ਕੋਈ ਨਾਮ ਨ ਜਾਣੇ ਮੇਰਾ ਨਾਮ ਨ ਜਾਣੇ ਮੇਰਾ ਕੋਈ ਨਾਮ ਨ ਜਾਣੇ ਮੇਰਾ ਵਾਹਿਗੁਰੂ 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 ਸਤਨਾਮ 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 ਜੀ ਵਾਹਿਗੁਰੂ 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 ਜੀ ਸਤਨਾਮ ਸਤਨਾਮ ਜੀ ਵਾਹਿਗੁਰੂ ਵਾਹਿਗੁਰੂ ਜੀ ਸਤਨਾਮ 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 ਜੀ ਵਾਹਿਗੁਰੂ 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 ਜੀ ਓ ਸੁਖ ਓਹਾ ਵਡਿਆਈ ਜੋ ਪ੍ਰਭ ਜੀ ਮਨ ਭਾਣੀ ਓ ਸੁਖ ਓਹ ਵਡਿਆਈ ਜੋ ਪ੍ਰਭ ਜੀ ਮਨ ਭਾਣੇ ਤੂੰ ਦਾਨਾ ਤੂੰ ਸਤ ਨਿਰਵਾਣਾ ਨਾਮ ਲੈ ਰੰਗ ਮਾਣੀ ਤੂੰ ਦਾਨਾ ਤੂੰ ਸਦ ਮਿਹਰਬਾਨਾ ਨਾਮ ਮਿਲੇ ਰੰਗ ਮਾਰੇ ਤੁਝ ਆਗੇ ਅਰਦਾਸ ਹਮਾਰੀ ਜੀਉ ਪਿੰਡ ਸਭ ਤੇਰਾ ਤੁਧ ਆਗੇ ਅਰਦਾਸ ਹਮਾਰੀ ਜੀਉ ਪਿੰਡ ਸਭ ਤੇਰਾ ਅਰਦਾਸ ਹਮਾਰੀ ਜੀਓ ਜੀਓ ਸਭ ਤੇਰਾ ਕਹੋ ਨਾਨਕ ਸਭ ਤੇਰੀ ਵਡਿਆਈ ਕੋਈ ਨਾਮ ਨ ਜਾਣੇ ਮੇਰਾ ਮੇਰਾ ਕੋਈ ਵਾਹਿਗੁਰੂ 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 ਵਾਹਿਗੁਰੂ
ਪੰਜਾਬੀ ਰੇਡੀਓ USA ਉੱਤੇ ਚੱਲ ਰਹੀ ਗੁਰਦੁਆਰਾ ਸਾਹਿਬ ਜਨਮ ਸਥਾਨ ਨਨਕਾਣਾ ਸਾਹਿਬ ਤੋਂ ਇਸ ਕਵਰੇਜ ਨੂੰ ਤੁਹਾਡੇ ਸਾਰਿਆਂ ਤੱਕ ਪਹੁੰਚਾਉਣ ਦੇ ਵਿੱਚ ਸਾਡਾ ਸਹਿਯੋਗ ਕੀਤਾ ਹੈ। ਸਿਆਟਲ ਦੀਆਂ ਸੰਗਤਾਂ ਸਤਨਾਮ ਸਿੰਘ, ਹਰਬੰਸ ਕੌਰ ਸ਼ੇਰਗਿੱਲ ਸੈਲਮਾ, ਸਵਰਨ ਕੌਰ ਪੰਨੂ ਸੈਲਮਾ, ਕਸ਼ਮੀਰ ਕੌਰ ਪੰਨੂ, ਕੇਵਲ ਸਿੰਘ, ਤੇਜਿੰਦਰ ਕੌਰ ਜੌਹਲ ਯੂਬਾ ਸਿਟੀ, ਮਨਜੀਤ ਸਿੰਘ ਕਸ਼ਮੀਰ ਕੌਰ ਯੂਬਾ ਸਿਟੀ, ਦਲਬੀਰ ਸਿੰਘ ਜਸਵੰਤ ਕੌਰ ਅਟਵਾਲ ਯੂਬਾ ਸਿਟੀ, ਮਹਿੰਦਰ ਸਿੰਘ, ਹਰਜੀਤ ਕੌਰ ਜੱਜ ਯੂਬਾ ਸਿਟੀ, ਨਾਗਰਾ ਪਰਿਵਾਰ ਸੈਕਰਾਮੈਂਟੋ, ਗੁਰਚਰਨ ਸਿੰਘ ਬੇਕਰਸਫੀਲਡ, ਨਰਿੰਦਰਜੀਤ ਸਿੰਘ ਗਿੱਲ ਯੂਨੀਅਨ ਸਿਟੀ, ਬਲਵਿੰਦਰ ਕੌਰ ਬੇਕਰਸਫੀਲਡ, ਸੁਖਦੇਵ ਸੰਧੂ ਐਲਗਰੋਵ, ਸੁਖਜਿੰਦਰ ਸਿੰਘ ਫ੍ਰੈਜ਼ਨੋ, ਸਤਨਾਮ ਸਿੰਘ ਯੂਬਾ ਸਿਟੀ, ਗੁਰਿੰਦਰ ਸਿੰਘ ਘੁੰਮਣ ਰੋਜ਼ਵੈਲ, ਗੁਰਪ੍ਰੀਤ ਸਿੰਘ ਢਿੱਲੋਂ ਬਰਕਲੇ, ਸ਼ਮਸ਼ੇਰ ਸਿੰਘ ਪ੍ਰਧਾਨ ਸ਼ਹੀਦ ਭਾਈ ਮਨੀ ਸਿੰਘ ਕਲਚਰਲ ਸੁਸਾਇਟੀ ਨਿਊਯਾਰਕ, ਮੋਹਿੰਦਰ ਕੌਰ ਸੈਨ ਹੋਜ਼ੇ, ਰਸ਼ਪਾਲ ਕੌਰ ਬਾਸੀ ਸੈਂਗਰ, ਹਰਨੇਕ ਸਿੰਘ ਪਾਬਲਾ ਇੰਡੀਅਨ ਕੁਜ਼ੀਨ ਸਿਆਟਲ, ਕੁਲਦੀਪ ਕੌਰ ਜਗਤਾਰ ਕੌਰ ਸੈਕਰਾਮੈਂਟੋ, ਜਸਵੀਰ ਸਿੰਘ ਸਿੱਧੂ, ਕੁਲਵੰਤ ਸਿੰਘ ਮੰਡੇਰਾ, ਗੁਰਚਰਨ ਸਿੰਘ ਨਵਜੀਤ ਢਿੱਲੋਂ ਯੂਬਾ ਸਿਟੀ, ਗੁਰਨਾਮ ਸਿੰਘ, ਦਵਿੰਦਰ ਕੌਰ ਚੱਠਾ ਹੇਵਰਡ ਤੇ ਗੁਪਤਦਾਨੀ ਪਰਿਵਾਰ, ਇਹਨਾਂ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ। ਜੇ ਤੁਸੀਂ ਵੀ ਇਸ ਕਵਰੇਜ ਦੇ ਵਿੱਚ ਆਪਣਾ ਯੋਗਦਾਨ ਪਾਉਣਾ ਚਾਹੁੰਦੇ ਹੋ, ਸਪਾਂਸਰ ਕਰਨਾ ਚਾਹੁੰਦੇ ਹੋ ਤਾਂ ਕਾਲ 408 272 5200। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਕਰੋ ਬੇਨੰਤੀਆਂ, ਇੱਕ ਕਰੋ ਬੇਨੰਤੀਆਂ, ਸੁਣ ਯਾਰ ਹਮਾਰੇ ਸੱਜਣ, ਸੁਣ ਯਾਰ ਹਮਾਰੇ ਸੱਜਣ, ਇੱਕ ਕਰੋ ਬੇਨੰਤੀਆਂ, ਇੱਕ ਕਰੋ ਬੇਨੰਤੀਆਂ, ਸੁਣ ਯਾਰ ਹਮਾਰੇ ਸੱਜਣ, ਸੁਣ ਯਾਰ ਹਮਾਰੇ ਸੱਜਣ, ਇੱਕ ਕਰੋ ਬੇਨੰਤੀਆਂ, ਇੱਕ ਕਰੋ ਬੇਨੰਤੀਆਂ। ਤਿਸ ਮੋਹ ਲਾਲ ਪਿਆਰੇ, ਲਾਲ ਪਿਆਰੇ, ਤਿਸ ਮੋਹ ਲਾਲ ਪਿਆਰੇ, ਹੋ ਫਿਰੋ ਹੋ ਜਾਂਦੀਆਂ, ਹੋ ਫਿਰੋ ਹੋ ਜਾਂਦੀਆਂ, ਸੁਣ ਯਾਰ ਹਮਾਰੇ ਸੱਜਣ, ਸੁਣ ਯਾਰ ਹਮਾਰੇ ਸੱਜਣ, ਇੱਕ ਕਰੋ ਬੇਨੰਤੀਆਂ, ਇੱਕ ਕਰੋ ਬੇਨੰਤੀਆਂ।
ਇੱਕ ਕਰੋ ਬੇਨੰਤੀਆਂ, ਇੱਕ ਕਰੋ ਬੇਨੰਤੀਆਂ। ਤਿਸ ਮੋਹ ਲਾਲ ਪਿਆਰੇ, ਮੋਹ ਲਾਲ ਪਿਆਰੇ, ਤਿਸ ਮੋਹ ਲਾਲ ਪਿਆਰੇ, ਹੋ ਫਿਰ ਹੋ ਜਾਂਦੀਆਂ, ਹੋ ਫਿਰ ਹੋ ਜਾਂਦੀਆਂ। ਸੋਹਣਿਆ ਹਮਾਰੇ ਸਜਣ, ਸੋਹਣਿਆ ਹਮਾਰੇ ਸਜਣ, ਇੱਕ ਕਰੋ ਬੇਨੰਤੀਆਂ, ਇੱਕ ਕਰੋ ਬੇਨੰਤੀਆਂ। ਪ੍ਰਭ ਸਿਉ ਮਨ ਲੀਨਾ, ਜੋ ਜਲ ਮੀਨਾ, ਚਾਤ੍ਰਿਕ ਜਿਵੇਂ ਸੰਤੀਆਂ। ਮਨ ਲੀਨਾ ਜਿਉ ਜਲ ਮੀਨਾ, ਚਾਤ੍ਰਿਕ ਜਿਵੇਂ ਸੰਤੀਆਂ। ਪ੍ਰਭ ਸਿਉ ਮਨ ਲੀਨਾ, ਜੋ ਜਲ ਮੀਨਾ। ਪ੍ਰਭ ਸਿਉ ਜੋ ਜਲ ਮੀਨਾ, ਜੋ ਜਲ ਮੀਨਾ। ਪ੍ਰਭ ਸਿਉ ਮਨ ਲੀਨਾ, ਜੋ ਜਲ ਮੀਨਾ, ਚਾਤ੍ਰਿਕ ਜਿਵੇਂ ਸੰਤੀਆਂ। ਪ੍ਰਭ ਸਿਉ ਮਨ ਲੀਨਾ, ਜੋ ਜਲ ਮੀਨਾ, ਚਾਤ੍ਰਿਕ ਜਿਵੇਂ ਸੰਗਿਆ। ਜਨ ਨਾਨਕ ਗੁਰ ਪੂਰਾ ਪਾਇਆ, ਸਗਲੀ ਤ੍ਰਿਖਾ ਭੁਜੰਤੀਆਂ। ਜਨ ਨਾਨਕ ਗੁਰ ਪੂਰਾ ਪਾਇਆ, ਸਗਲੀ ਤ੍ਰਿਖਾ ਭੁਜੰਤੀਆਂ। ਤਿਸ ਮੋਹ ਲਾਲ ਪਿਆਰੇ, ਤਿਸ ਮੋਹਨ ਲਾਲ ਪਿਆਰੇ, ਮੋਹ ਲਾਲ ਪਿਆਰੇ, ਹੋ ਫਿਰ ਹੋ ਜਾਂਦੀਆਂ, ਹੋ ਫਿਰ ਹੋ ਜਾਂਦੀਆਂ। ਸੋਹਣੇ ਯਾਰ ਹਮਾਰੇ ਸਜਣ, ਸੋਹਣੇ ਯਾਰ ਹਮਾਰੇ ਸਜਣ, ਇੱਕ ਕਰੋ ਬੇਨੰਤੀਆਂ, ਇੱਕ ਕਰੋ ਬੇਨੰਤੀਆਂ। ਸੋਹਣੇ ਯਾਰ, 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 ਸੋਹਣੇ ਯਾਰ। ਹਮਾਰੇ ਸਜਣ, ਹਮਾਰੇ ਸਜਣ, ਹਮਾਰੇ ਸਜਣ, ਹਮਾਰੇ ਸਜਣ, ਹਮਾਰੇ ਸਜਣ, ਹਮਾਰੇ ਸਜਣ। ਹਮਾਰੇ ਸਜਣ, ਹਮਾਰੇ ਸਜਣ। ਸੋਹਣੇ ਯਾਰ, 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 ਸੋਹਣੇ ਯਾਰ।
ਲਾਲ ਪਿਆਰੇ ਇਸ ਮੋਹ ਲਾਲ ਪਿਆਰੇ ਹੋ ਫਿਰੋ ਜੰਤੀਆਂ ਹੋ ਫਿਰੋ ਜੰਤੀਆਂ ਸੋਹਣੇ ਯਾਰ ਹਮਾਰੇ ਸਜਣ ਸੋਹਣੇ ਯਾਰ ਹਮਾਰੇ ਸਜਣ ਇੱਕ ਕਰੋ ਬੇਨੰਤੀਆਂ ਇੱਕ ਕਰੋ ਬੇਨੰਤੀਆਂ ਇੱਕ ਕਰੋ ਬੇਨੰਤੀਆਂ ਇੱਕ ਕਰੋ ਬੇਨੰਤੀਆਂ ਤਿਸ ਮੋਹ ਲਾਲ ਪਿਆਰੇ ਤਿਸ ਮੋਹਨ ਲਾਲ ਪਿਆਰੇ ਤਿਸ ਮੋਹ ਲਾਲ ਪਿਆਰੇ ਆਓ ਫਿਰੋ ਹੋ ਜੰਤੀਆਂ ਆਓ ਫਿਰੋ ਹੋ ਜੰਤੀਆਂ ਸੋਹਣੇ ਯਾਰ ਹਮਾਰੇ ਸਜਣ ਸੋਹਣੇ ਯਾਰ ਹਮਾਰੇ ਸਜਣ ਇੱਕ ਕਰੋ ਬੇਨੰਤੀਆਂ ਇੱਕ ਕਰੋ ਬੇਨੰਤੀਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਸਾਹਿਬ ਨਨਕਾਣਾ ਸਾਹਿਬ ਤੋਂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਆਗਮਨ ਪੁਰਬ ਨੂੰ ਸਮਰਪਿਤ ਇਹ ਪ੍ਰੋਗਰਾਮ ਦੀ ਕਵਰੇਜ ਨੂੰ ਤੁਸੀਂ ਪੰਜਾਬੀ ਰੇਡੀਓ USA ਦੇ ਉੱਤੇ ਸੁਣ ਰਹੇ ਹੋ। ਵਾਹਿਗੁਰੂ ਵਾਹਿਗੁਰੂ तुझ आगे अरदास हमारी जियो पिंड सब तेरा कहो ना ਸਭ ਤੇਰੀ ਵਡਿਆਈ ਕੋਈ ਨਾ ਜਾਣੇ ਮੇਰਾ ਤੇਰੇ ਭਰੋਸੇ ਪਿਆਰੇ ਮੈਂ ਲਾਡ ਲਡਾਇਆ ਤੇਰੇ ਭਰੋਸੇ ਪਿਆਰੇ ਲਾਡ ਲਡਾਇਆ ਭੂਲੇ ਚੂਕੇ ਬਾਰਿਕ ਤੂੰ ਹਰ ਪਿਤਾ ਮਾਇਆ ਭੂਲੇ ਚੂਕੇ ਬਾਰਿਕ
सुहेला कहन कहावन तेरा बिखम भावन सुहेला कहन कहावन तेरा बिखम भावन हौ मान ताण करो तेरा हाँ जानो आपा हौ मान ताण करो तेरा हाँ जानो सब ही मत सभे ते बाहर बेमहताज बाबा सब ही मत सभे ते बाहर बेमहताज बाबा तेरे भरोसे प्यार लाड लड़ाया तेरे भरोसे प्यारे मैं लाड लड़ाया पिता हो जानो नाही तेरी कवन जुगता पिता हो जानो पिता हो कब जुगता तेरी कबद तेरी कब जुगता तेरी पिता जानो नाही तेरी कवहन जुगता बंधन मुक्त संता मेरी राखे ममता तेरे भरोसे प्यार लाड लड़ाया तेरे भरोसे प्यारे मैं लाड लड़ाया भय कृपाल ठाकुर रहियो मन जाना पे
ਕਿਰਪਾਲ ਠਾਕੁਰ ਰਹਿਓ ਆਵਣ ਜਾਣਾ। ਗੁਰ ਮਿਲ ਨਾਨਕ, ਗੁਰ ਮਿਲ ਨਾਨਕ, ਗੁਰ ਮਿਲ ਨਾਨਕ, ਪਾਰ ਬ੍ਰਹਮ ਪਛਾਣਾ, ਪਾਰ ਬ੍ਰਹਮ ਪਛਾਣਾ। ਭੈ ਕਿਰਪਾਲ ਠਾਕੁਰ ਰਹਿਓ ਆਵਣ ਜਾਣਾ। ਗੁਰ ਮਿਲ ਨਾਨਕ ਪਾਰ ਬ੍ਰਹਮ ਪਛਾਣਾ। ਗੁਰ ਮਿਲ ਨਾਨਕ ਪਾਰ ਬ੍ਰਹਮ ਪਛਾਣਾ। ਤੇਰੇ ਭਰੋਸੇ ਪਿਆਰੀ ਮੈਂ ਲਾਡ ਲਡਾਇਆ। ਤੇਰੇ ਭਰੋਸੇ ਪਿਆਰੇ ਮੈਂ ਲਾਡ ਲਡਾਇਆ। ਭੂਲੇ ਚੂਕੇ ਬਾਰਿਕ ਤੂੰ ਹਰ ਪਿਤਾ ਮਾਇਆ। ਭੂਲੇ ਚੂਕੇ ਬਾਰਿਕ ਤੂੰ ਹਰ ਪਿਤਾ ਮਾਇਆ। ਭੂਲੇ ਚੂਕੇ ਬਾਰਿਕ ਤੂੰ ਹਰ ਪਿਤਾ ਮਾਇਆ। ਤੇਰੇ ਭਰੋਸੇ ਪਿਆਰੀ ਲਾਡ ਲਡਾਇਆ। ਤੇਰੇ ਭਰੋਸੇ ਪਿਆਰੀ ਲਾਡ ਲਡਾਇਆ। ਲਾਡ ਲਡਾਇਆ। ਮੈਂ ਲਾਡ ਲਡਾਇਆ। ਲਾਡ ਲਡਾਇਆ। ਪੰਜਾਬੀ ਰੇਡੀਓ USA ਉੱਤੇ ਚੱਲ ਰਹੀ ਗੁਰਦੁਆਰਾ ਸਾਹਿਬ ਜਨਮ ਅਸਥਾਨ ਨਨਕਾਣਾ ਸਾਹਿਬ ਤੋਂ ਇਸ ਕਵਰੇਜ ਨੂੰ ਤੁਹਾਡੇ ਸਾਰਿਆਂ ਤੱਕ ਪਹੁੰਚਾਉਣ ਦੇ ਵਿੱਚ ਸਾਡਾ ਸਹਿਯੋਗ ਕੀਤਾ ਹੈ ਸਿਆਟਲ ਦੀਆਂ ਸੰਗਤਾਂ ਸਤਨਾਮ ਸਿੰਘ, ਹਰਬੰਸ ਕੌਰ ਸ਼ੇਰਗਿੱਲ ਸੈਲਮਾ, ਸਵਰਨ ਕੌਰ ਪੰਨੂ ਸੈਲਮਾ, ਕਸ਼ਮੀਰ ਕੌਰ ਪੰਨੂ, ਕੇਵਲ ਸਿੰਘ, ਤੇਜਿੰਦਰ ਕੌਰ ਜੌਹਲ ਯੂਬਾ ਸਿਟੀ, ਮਨਜੀਤ ਸਿੰਘ ਕਸ਼ਮੀਰ ਕੌਰ ਯੂਬਾ ਸਿਟੀ, ਦਲਬੀਰ ਸਿੰਘ ਜਸਵੰਤ ਕੌਰ ਅਟਵਾਲ ਯੂਬਾ ਸਿਟੀ, ਮਹਿੰਦਰ ਸਿੰਘ, ਹਰਜੀਤ ਕੌਰ ਜੱਜ ਯੂਬਾ ਸਿਟੀ, ਨਾਗਰਾ ਪਰਿਵਾਰ ਸੈਕਰਾਮੈਂਟੋ, ਗੁਰਚਰਨ ਸਿੰਘ ਬੇਕਰਸਫੀਲਡ, ਨਰਿੰਦਰਜੀਤ ਸਿੰਘ ਗਿੱਲ ਯੂਨੀਅਨ ਸਿਟੀ, ਬਲਵਿੰਦਰ ਕੌਰ ਬੇਕਰਸਫੀਲਡ, ਸੁਖਦੇਵ ਸੰਧੂ ਐਲਗਰੋਵ, ਸੁਖਜਿੰਦਰ ਸਿੰਘ ਫ੍ਰੈਜ਼ਨੋ, ਸਤਨਾਮ ਸਿੰਘ ਯੂਬਾ ਸਿਟੀ, ਗੁਰਿੰਦਰ ਸਿੰਘ ਘੁੰਮਣ ਰੋਜ਼ਵੈਲ, ਗੁਰਪ੍ਰੀਤ ਸਿੰਘ ਢਿੱਲੋਂ ਬਰਕਲੇ, ਸ਼ਮਸ਼ੇਰ ਸਿੰਘ ਪ੍ਰਧਾਨ ਸ਼ਹੀਦ ਭਾਈ ਮਨੀ ਸਿੰਘ ਕਲਚਰਲ ਸੁਸਾਇਟੀ ਨਿਊਯਾਰਕ, ਮਹਿੰਦਰ ਕੌਰ ਸੈਨ ਹੋਜ਼ੇ, ਰਸ਼ਪਾਲ ਕੌਰ ਬਾਸੀ ਸੈਂਗਰ, ਹਰਨੇਕ ਸਿੰਘ ਪਾਬਲਾ ਇੰਡੀਅਨ ਕੁਜ਼ੀਨ ਸਿਆਟਲ, ਕੁਲਦੀਪ ਕੌਰ ਜਗਤਾਰ ਕੌਰ ਸੈਕਰਾਮੈਂਟੋ, ਜਸਵੀਰ ਸਿੰਘ ਸਿੱਧੂ, ਕੁਲਵੰਤ ਸਿੰਘ ਮੰਡੇਰਾ, ਗੁਰਚਰਨ ਸਿੰਘ ਨਵਜੀਤ ਢਿੱਲੋਂ ਯੂਬਾ ਸਿਟੀ, ਗੁਰਨਾਮ ਸਿੰਘ ਦਵਿੰਦਰ ਕੌਰ ਚੱਠਾ ਹੇਵਰਡ, ਗੁਰਤੇਜ ਸਿੰਘ ਸਰਬਜੀਤ ਕੌਰ ਸੈਕਰਾਮੈਂਟੋ ਤੇ ਗੁਪਤਦਾਨੀ ਪਰਿਵਾਰ, ਇਹਨਾਂ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ। ਜੇ ਤੁਸੀਂ ਵੀ ਇਸ ਕਵਰੇਜ ਦੇ ਵਿੱਚ ਆਪਣਾ ਯੋਗਦਾਨ ਪਾਉਣਾ ਚਾਹੁੰਦੇ ਹੋ, ਸਪਾਂਸਰ ਕਰਨਾ ਚਾਹੁੰਦੇ ਹੋ ਤਾਂ ਕਾਲ 408 272 5200। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ। ਸੋ ਸਤਿਸੰਗ ਜੀ, ਜਿਸ ਤਰ੍ਹਾਂ ਕਿ ਆਪ ਸਭ ਨੂੰ ਇਹ ਅਨਾਉਂਸਮੈਂਟ ਰਾਹੀਂ ਦੱਸਿਆ ਗਿਆ ਹੈ ਕਿ ਕੱਲ ਸਵੇਰੇ ਗੁਰੂ ਮਹਾਰਾਜ ਕਿਰਪਾ ਕਰਨ ਜੋ ਖੰਡੇ ਬਾਟੇ ਦੀ ਪਹੁਲ ਤਿਆਰ ਹੋਏਗੀ
ਆਓ ਆਪਣੇ ਇਸ ਮਨੁੱਖਾ ਜੀਵਨ ਨੂੰ ਸਫਲਾ ਬਣਾਉਣ ਵਾਸਤੇ ਖੰਡੇ ਬਾਟੇ ਦੀ ਪੌਲ ਛਕ ਕਰਕੇ ਪੰਥ ਵਿੱਚ ਸ਼ਾਮਲ ਹੋਈਏ, ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ। ਲਗਭਗ ਸਵੇਰੇ 6 ਵਜੇ ਸ਼ਹੀਦਾਂ ਦੇ ਜੰਡ ਸਾਹਿਬ ਦੇ ਜੋ ਬੈਕ ਸਾਈਡ ਤੇ ਹਾਲ ਹੈ, ਉੱਥੇ ਖੰਡੇ ਬਾਟੇ ਦਾ ਜੋ ਹੈ ਉਹ ਸਾਰੇ ਨੂੰ ਅੰਮ੍ਰਿਤ ਛਕਾਇਆ ਜਾਏਗਾ। ਸੋ ਕਿਰਪਾ ਕਰਕੇ ਜਿਨ੍ਹਾਂ ਨੇ ਵੀ ਖੰਡੇ ਬਾਟੇ ਦੀ ਪੌਲ ਛਕਣੀ ਹੈ, ਕਿਰਪਾ ਕਰਕੇ ਸਮੇਂ ਸਿਰ ਕੇਸੀ ਇਸ਼ਨਾਨ ਕਰਕੇ ਪਹੁੰਚਣ ਦੀ ਕਿਰਪਾਲਤਾ ਕਰੋ ਜੀ। ਸੋ ਪਿਆਰੀ ਸਾਧ ਸੰਗਤ ਜੀ, ਹੁਣ ਮੈਂ ਬੇਨਤੀ ਕਰਾਂਗਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੋਂ ਆਏ ਗੁਰੂ ਘਰ ਦੇ ਹਜ਼ੂਰੀ ਰਾਗੀ ਭਾਈ ਤਜਿੰਦਰ ਸਿੰਘ ਜੀ ਇਹਨਾਂ ਦੇ ਰਾਗੀ ਜਥੇ ਨੂੰ ਕੇਵਲ 30 ਮਿੰਟਾਂ ਵਾਸਤੇ ਆਪ ਸੰਗਤਾਂ ਨੂੰ ਇਲਾਹੀ ਕੀਰਤਨ ਦੁਆਰਾ ਨਿਹਾਲ ਕਰਨਗੇ। ਸੋ ਬੇਨਤੀ ਹੈ ਸਮੂਹ ਸੰਗਤਾਂ ਦੇ ਚਰਨਾਂ ਵਿਖੇ ਕਿ ਬਹੁਤ ਹੀ ਪਿਆਰ ਸਤਿਕਾਰ ਸਹਿਤ ਇਲਾਹੀ ਕੀਰਤਨ ਦਾ ਲਾਹਾ ਪ੍ਰਾਪਤ ਕਰਨ ਦੀ ਕਿਰਪਾਲਤਾ ਕਰੋ। ਸੋ ਕਿਰਪਾ ਕਰਕੇ ਜਿੰਨੀਆਂ ਵੀ ਸੰਗਤਾਂ ਬਾਹਰ ਆਵਾਜ਼ ਸੁਣ ਰਹੀਆਂ ਹਨ, ਕਿਰਪਾ ਕਰਕੇ ਦੀਵਾਨ ਦੇ ਵਿੱਚ ਆਉਣ ਦੀ ਕਿਰਪਾਲਤਾ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੁਣੀ ਅਰਦਾਸ ਸੁਆਮੀ ਮੇਰੇ, ਸਰਬ ਕਲਾ ਬਣ ਆਈ। ਪੰਜ ਭਾਈ ਸੰਗਲੇ ਜੁਗ ਅੰਤਰ, ਪ੍ਰਗਟ ਭਾਈ ਸੰਗਲੇ ਜੁਗ ਅੰਤਰ, ਗੁਰ ਨਾਨਕ ਕੀ, ਗੁਰ ਨਾਨਕ ਕੀ ਵਡਿਆਈ। ਡੰਡੋਤ ਬੰਦਨ ਅਨੇਕ ਵਾਰ, ਸਰਬ ਕਲਾ ਸਮਰੱਥ, ਢੋਲਨ ਤੇ ਰਾਖੋ ਪ੍ਰਭੂ, ਰਾਖੋ ਪ੍ਰਭੂ।
ਜਾਹਰ ਪੀਰ ਜਾਹਰ ਪੀਰ ਜਾਹਰ ਪੀਰ ਜਾਹਰ ਪੀਰ ਜਾਹਰ ਪੀਰ ਜਾਹਰ ਪੀਰ ਜਗਤ ਗੁਰ ਬਾਬਾ ਜਗਤ ਗੁਰ ਬਾਬਾ ਜਾਹਰ ਪੀਰ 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 ਜਗਤ ਗੁਰ ਬਾਬਾ ਜਗਤ ਗੁਰ ਬਾਬਾ ਜਗਤ ਗੁਰ ਬਾਬਾ ਜਾਹਰ ਪੀਰ ਜਾਹਰ ਪੀਰ ਜਾਹਰ ਪੀਰ ਜਾਹਰ ਪੀਰ ਰੰਗ ਬਨਾਰਸ ਹਿੰਦੂਆਂ ਮੁਸਲਮਾਨਾਂ ਮੱਕਾ ਕਾਬਾ ਰੰਗ ਬਨਾਰਸ ਹਿੰਦੂਆਂ ਮੁਸਲਮਾਨਾਂ ਮੱਕਾ ਕਾਬਾ ਘਰ ਘਰ ਬਾਬਾ ਗਾਵੀਐ ਭਜਨ ਤਾਲ ਮਿਰਦੰਗ ਰਬਾਬਾ ਭਜਨ ਤਾਲ ਮਿਰਦੰਗ ਰਬਾਬਾ ਭਜਨ ਤਾਲ ਮਿਰਦੰਗ ਰਬਾਬਾ ਜਗਤ ਗੁਰ ਬਾਬਾ ਜਗਤ ਗੁਰ ਬਾਬਾ ਜਾਹਰ ਪੀਰ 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 ਜਗਤ ਗੁਰ ਬਾਬਾ ਜਗਤ ਗੁਰ ਬਾਬਾ ਜਗਤ ਗੁਰ ਜਗਤ ਗੁਰ ਬਾਬਾ ਜਗਤ ਗੁਰ ਬਾਬਾ ਜਾਹਰ ਪੀਰ ਜਾਹਰ ਪੀਰ ਜਾਹਰ ਪੀਰ ਜਾਹਰ ਪੀਰ
ਚੰਦਨਵਾ ਸੁਵਣਾ ਸੁਪਤ ਅਮਲ ਗੋਮਨ ਸੇਨ ਕਰਾਪਾ ਚੰਦਨਵਾ ਸੁਵਣਾ ਸੁਪਤ ਅਮਲ ਗੋਮਨ ਸੇਨ ਕਰਾਪਾ ਹੁਕਮੇ ਅੰਦਰ ਸਾਧ ਕੋ ਕੁਦਰਤ ਕਿਸ ਦੀ करे जवाबा कुदरत किसकी करे जवाबा कुदरत किसकी करे जवाबा हर पीर जा हर पीर जा हर पीर जा हर पीर जगत गुर बाबा जगत गुर बाबा हर पीर जा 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 हर पीर वाहिगुरू
ਸ਼ਬਦ ਸੁਭਾਖਿਆ ਪ੍ਰਭ ਬਾਣੀ ਪ੍ਰਭ ਬਾਣੀ ਸ਼ਬਦ ਸੁਭਾਖਿਆ ਪ੍ਰਭ ਬਾਣੀ ਸ਼ਬਦ ਸੁਭਾਖਿਆ ਆਓ ਸੁਣੋ ਪੜੋ ਨਿਤ ਭਾਈ ਗੁਰਪੂਰੈ ਤੂੰ ਰਾਖਿਆ ਗੁਰਪੂਰੈ ਤੂੰ ਰਾਖਿਆ ਸੁਣੀ ਅਰਦਾਸ ਸੁਆਮੀ ਤੇਰੇ ਸੁਣੀ ਅਰਦਾਸ ਸੁਆਮੀ ਸਾਚਾ ਸਾਹਿਬ ਅੰਮ੍ਰਿਤ ਬਨਾਈ ਭਗਤ ਵਸ਼ਲ ਦਇਆਲਾ ਸੰਤਾਂ ਕੀ ਪੈਜ ਰੱਖਦਾ ਆਇਆ ਸੰਤਾਂ ਕੀ ਪੈਜ ਰੱਖਦਾ ਆਇਆ ਆਦਿ ਬਿਰਗ ਪ੍ਰਤਪਾਲਾ ਆਦਿ ਬਿਰਗ ਪ੍ਰਤਪਾਲਾ ਸੁਣੀ ਅਰਦਾਸ ਸੁਆਮੀ ਤੇਰੇ ਸੁਣੀ ਅਰਦਾਸ ਸੁਆਮੀ ਤੇਰੇ ਸਰਬ ਕਲਾ ਸਰਬ ਕਲਾ ਵਡਿਆਈ ਸੁਣੀ ਅਰਦਾਸ ਸੁਆਮੀ ਤੇਰੇ ਸੁਣੀ ਅਰਦਾਸ ਸੁਆਮੀ ਤੇਰੇ ਹਰਿ ਅੰਮ੍ਰਿਤ ਨਾਮ ਭੋਜਨ ਨਿਤ ਪੁੰਜੋ ਹਰਿ ਅੰਮ੍ਰਿਤ ਨਾਮ ਭੋਜਨ ਨਿਤ ਪੁੰਜੋ ਸਰਬ ਵੇਲਾ ਮੁਖ ਪਾਵੋ ਸਰਬ ਵੇਲਾ ਮੁਖ ਪਾਵੋ ਜਰਾ ਮਰਾ ਤਾਪ ਸਭ ਨਾਥਾ ਜਰਾ ਮਰਾ ਤਾਪ ਸਭ ਨਾਥਾ ਗੁਣ ਗੋਬਿੰਦ ਨਿਤ ਗਾਵੋ ਗੁਣ ਗੋਬਿੰਦ ਨਿਤ ਗਾਵੋ
ਸਗਲੇ ਜੁਗ ਅੰਤਰ ਪ੍ਰਗਟ ਭਈ ਸਗਲੇ ਜੁਗ ਅੰਤਰ ਗੁਰੂ ਨਾਨਕ ਕੀ ਵਡਿਆਈ ਸੁਣੀ ਅਰਦਾਸ ਸੁਆਮੀ ਮੇਰੇ ਸੁਣੀ ਅਰਦਾਸ ਸੁਆਮੀ ਮੇਰੇ ਸੁਣੀ ਅਰਦਾਸ ਸੁਆਮੀ ਮੇਰੇ ਸੁਣੀ ਅਰਦਾਸ ਸੁਆਮੀ ਮੇਰਾ ਸਰਬ ਕਲਾ ਬਣਾਈ ਪ੍ਰਗਟ ਭਈ ਸਗਲੇ ਜੁਗ ਅੰਤਰ ਗੁਰੂ ਨਾਨਕ ਕੀ ਵਡਿਆਈ। ਸੋ ਇੰਨੀ ਸੇਵਾ ਪ੍ਰਵਾਨ ਕਰਨੀ, ਭੁੱਲਾਂ ਚੁੱਕਾਂ ਦੀ ਖਿਮਾ। ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਪੰਜਾਬੀ ਰੇਡੀਓ USA ਉੱਤੇ ਚੱਲ ਰਹੀ ਗੁਰਦੁਆਰਾ ਸਾਹਿਬ ਜਨਮ ਅਸਥਾਨ ਨਨਕਾਣਾ ਸਾਹਿਬ ਤੋਂ ਇਸ ਕਵਰੇਜ ਨੂੰ ਤੁਹਾਡੇ ਸਾਰਿਆਂ ਤੱਕ ਪਹੁੰਚਾਉਣ ਦੇ ਵਿੱਚ ਸਾਡਾ ਸਹਿਯੋਗ ਕੀਤਾ ਹੈ ਸਿਆਟਲ ਦੀਆਂ ਸੰਗਤਾਂ ਸਤਨਾਮ ਸਿੰਘ, ਹਰਬੰਸ ਕੌਰ ਸ਼ੇਰਗਿੱਲ ਸੈਲਮਾ, ਸਵਰਨ ਕੌਰ ਪੰਨੂ ਸੈਲਮਾ, ਕਸ਼ਮੀਰ ਕੌਰ ਪੰਨੂ, ਕੇਵਲ ਸਿੰਘ ਤਜਿੰਦਰ ਕੌਰ ਜੌਹਲ ਯੂਬਾ ਸਿਟੀ, ਮਨਜੀਤ ਸਿੰਘ ਕਸ਼ਮੀਰ ਕੌਰ ਯੂਬਾ ਸਿਟੀ, ਦਲਬੀਰ ਸਿੰਘ ਜਸਵੰਤ ਕੌਰ ਅਟਵਾਲ ਯੂਬਾ ਸਿਟੀ, ਮਹਿੰਦਰ ਸਿੰਘ, ਹਰਜੀਤ ਕੌਰ ਜੱਜ ਯੂਬਾ ਸਿਟੀ, ਨਾਗਰਾ ਪਰਿਵਾਰ ਸੈਕਰਾਮੈਂਟੋ, ਗੁਰਚਰਨ ਸਿੰਘ ਬੇਕਰਸਫੀਲਡ, ਨਰਿੰਦਰਜੀਤ ਸਿੰਘ ਗਿੱਲ ਯੂਨੀਅਨ ਸਿਟੀ, ਬਲਵਿੰਦਰ ਕੌਰ ਬੇਕਰਸਫੀਲਡ, ਸੁਖਦੇਵ ਸੰਧੂ ਐਲਗਰੋਵ, ਸੁਖਜਿੰਦਰ ਸਿੰਘ ਫ੍ਰੈਜ਼ਨੋ, ਸਤਨਾਮ ਸਿੰਘ ਯੂਬਾ ਸਿਟੀ, ਗੁਰਿੰਦਰ ਸਿੰਘ ਘੁੰਮਣ ਰੋਜ਼ਵੈਲ, ਗੁਰਪ੍ਰੀਤ ਸਿੰਘ ਢਿੱਲੋਂ ਬਰਕਲੇ, ਸ਼ਮਸ਼ੇਰ ਸਿੰਘ ਪ੍ਰਧਾਨ ਸ਼ਹੀਦ ਭਾਈ ਮਨੀ ਸਿੰਘ ਕਲਚਰਲ ਸੁਸਾਇਟੀ ਨਿਊਯਾਰਕ, ਮਹਿੰਦਰ ਕੌਰ ਸੈਨ ਹੋਜ਼ੇ, ਰਸ਼ਪਾਲ ਕੌਰ ਬਾਸੀ ਸੈਂਗਰ, ਹਰਨੇਕ ਸਿੰਘ ਪਾਬਲਾ ਇੰਡੀਅਨ ਕੁਜ਼ੀਨ ਸਿਆਟਲ, ਕੁਲਦੀਪ ਕੌਰ ਜਗਤਾਰ ਕੌਰ ਸੈਕਰਾਮੈਂਟੋ, ਜਸਵੀਰ ਸਿੰਘ ਸਿੱਧੂ, ਕੁਲਵੰਤ ਸਿੰਘ ਮੰਡੇਰਾ, ਗੁਰਚਰਨ ਸਿੰਘ ਨਵਜੀਤ ਢਿੱਲੋਂ ਯੂਬਾ ਸਿਟੀ, ਗੁਰਨਾਮ ਸਿੰਘ ਦਵਿੰਦਰ ਕੌਰ ਚੱਠਾ ਹੇਵਰਡ, ਗੁਰਤੇਜ ਸਿੰਘ ਸਰਬਜੀਤ ਕੌਰ ਸੈਕਰਾਮੈਂਟੋ ਤੇ ਗੁਪਤਦਾਨੀ ਪਰਿਵਾਰ। ਇਹਨਾਂ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ। ਜੇ ਤੁਸੀਂ ਵੀ ਇਸ ਕਵਰੇਜ ਦੇ ਵਿੱਚ ਆਪਣਾ ਯੋਗਦਾਨ ਪਾਉਣਾ ਚਾਹੁੰਦੇ ਹੋ, ਸਪਾਂਸਰ ਕਰਨਾ ਚਾਹੁੰਦੇ ਹੋ ਤਾਂ ਕਾਲ 408 272 5200। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈਸਾ ਸਤਿਗੁਰ ਸੁਣੀਦਾ ਤੇ ਸੋਹੀ ਵਿਛੜਿਆ ਮਿਲੇ ਪ੍ਰਭੂ ਹਰ ਦਰਗੇ ਕਾ ਬਸੀਤ ਹਰ ਦਰਗੇ ਕਾ ਹਰ ਦਰਗੇ ਕਾ ਬਸੀਰ ਹੋਵਨਿਆ ਕੁਰਬਾਨ ਸਾਈਂ ਆਪਣੇ ਹੋਵੇ ਅਨੰਦ ਘੜਾ ਮਨ ਤਨ ਜਾਪਣੇ ਹੋਵਨਿਆ ਕੁਰਬਾਨ ਸਾਈਂ ਆਪਣੇ ਹੋਵੇ ਅਨੰਦ ਘੜਾ ਮਨ ਤਨ ਜਾਪਣੇ ਹੋਵਨਿਆ ਕੁਰਬਾਨ ਸਾਈਂ ਆਪਣੇ ਹੋਵੇ ਅਨੰਦ ਘੜਾ ਮਨ ਤਨ ਜਾਪਣੇ
नैन पसंदो सोए देख मुस्ताक भई नैन पसंदो सोए नैन नैन पसंदो सोए पसंदो सोए पेख मुश्ताक पेख मुश्ताक भई मैं निर्गुण मेरी मोए मैं निर्गुण मेरी माए मेरी माँ आप लड़ लाए लई लड़ लाए वेद कतेब संसार हवाहु बहरा वेद कतेब संसार हवाहु नानक का बादशाह दिस जाहरा हवन्या साया Oh
ਜਾਹਰਾ ਦਿਸ ਜਾਹਰਾ ਹੋਵੰਜਾ ਕੁਰਬਾਨ ਸਾਈ ਆਪਣੇ ਹੋਵੇ ਅਨੰਤ ਕਣਾ ਮਨ ਤਨ ਆਪਣੇ ਹੋਵੰਜਾ ਕੁਰਬਾਨ ਸਾਈ ਆਪਣੇ ਹੋਵੇ ਅਨੰਤ ਕਣਾ ਮਨ ਤਨ ਜਾਪਣੇ ਗੁਰਦੁਆਰਾ ਸਾਹਿਬ ਨਨਕਾਣਾ ਸਾਹਿਬ ਤੋਂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਆਗਮਨ ਪੁਰਬ ਨੂੰ ਸਮਰਪਿਤ ਇਹ ਪ੍ਰੋਗਰਾਮ ਦੀ ਕਵਰੇਜ ਨੂੰ ਤੁਸੀਂ ਪੰਜਾਬੀ ਰੇਡੀਓ USA ਦੇ ਉੱਤੇ ਸੁਣ ਰਹੇ ਹੋ। नमस्कार गुरुदेव को सतनाम जिस मंत्र सुनाया सतनाम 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 नमस्कार गुरुदेव सतनाम जिस मंत्र सुनाया नमस्कार गुरुदेव को सतनाम जिस मंत्र सुनाया सतनाम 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 ਪਵ ਜਲ ਵਿੱਚੋਂ ਕੱਢ ਕੇ ਮੁਕਤ ਪਦਾਰਥ ਮਾਹਿ ਸਮਾਇਆ ਪਵ ਜਲ ਵਿੱਚੋਂ ਕੱਢ ਕੇ ਮੁਕਤ ਪਦਾਰਥ ਮਾਹਿ ਸਮਾਇਆ ਜਨਮ ਮਰਨ ਕੋ ਕਟਿਆ ਸੰਸਾਰੋ सतनाम जिस मंत्र सुनाया नमस्कार गुरुदेव को सतनाम जिस मंत्र सुनाया सतनाम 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 सतनाम
ਸੰਸਾਰ ਹੋ ਸੰਸਾਰ ਦੇ ਜਨਮ ਮਰਨ ਵਿੱਚ ਦੁੱਖ ਸਵਾਇਆ ਜਨਮ ਮਰਨ ਵਿੱਚ ਦੁੱਖ ਸਵਾਇਆ ਜਮ ਦੰਡ ਸਿਰੋਂ ਨ ਉਤਰੇ ਸਾਖਤ ਦੁਰਜਨ ਜਨਮ ਗਵਾਇਆ ਸਾਖਤ ਦੁਰਜਨ ਜਨਮ ਗਵਾਇਆ ਸਾਖਤ ਦੁਰਜਨ ਜਨਮ ਗਵਾਇਆ ਸਾਖਤ ਦੁਰਜਨ ਜਨਮ ਗਵਾਇਆ ਨਮਸਕਾਰ ਗੁਰਦੇਵ ਕੋ ਸਤਨਾਮ ਨਮਸਕਾਰ ਗੁਰਦੇਵ ਕੋ ਸਤਨਾਮ ਜਿਸ ਮੰਤਰ ਸੁਣਾਇਆ ਸਤਨਾਮ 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 ਚਰਨ ਗਏ ਗੁਰਦੇਵ ਦੇ ਸਤ ਸਬਦ ਤੇ ਮੁਕਤ ਕਰਾਇਆ ਚਰਨ ਗਏ ਗੁਰਦੇਵ ਕੇ ਚਰਨ ਗਏ ਚਰਨ ਗਏ ਚਰਨ ਚਰਨ ਗਏ ਗੁਰਦੇਵ ਕੇ ਚਰਨ ਗਏ ਗੁਰਦੇਵ ਦੇ ਸਤ ਸ਼ਬਦ ਸਤ ਸ਼ਬਦ ਸਤ ਸ਼ਬਦ ਸਤ ਸ਼ਬਦ ਸਤ ਸ਼ਬਦ ਦੇ ਮੁਕਤ ਕਰਾਇਆ ਮੁਕਤ ਕਰਾਇਆ ਭਾਵ ਭਗਤ ਗੁਰਪੁਰਬ ਕਰ ਨਾਮਦਾਨ ਇਸਨਾਨ ਦ੍ਰਿੜਾਇਆ ਨਾਮਦਾਨ ਇਸਨਾਨ ਦ੍ਰਿੜਾਇਆ ਭਗਤ ਗੁਰਪੁਰਬ ਕਰ ਭਗਤ ਗੁਰਪੁਰਬ ਕਰ ਨਾਮਦਾਨ ਇਸਨਾਨ ਦ੍ਰਿੜਾਇਆ ਨਮਸਕਾਰ ਗੁਰਦੇਵ ਕੋ ਸਤਨਾਮ ਜਿਸ ਮੰਤਰ ਸੁਣਾਇਆ ਸਤਨਾਮ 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 ਜਿਸ ਮੰਤਰ ਸੁਣਾਇਆ ਜਿਸ ਮੰਤਰ ਸੁਣਾਇਆ ਭਾਵ ਭਗਤ ਗੁਰਪੁਰਬ ਕਰ ਨਾਮਦਾਨ ਇਸਨਾਨ ਦ੍ਰਿੜਾਇਆ ਨਾਮਦਾਨ ਇਸਨਾਨ ਦ੍ਰਿੜਾਇਆ ਜੇ ਹਬੀਓ ਤੇਹਾ ਬਲ ਪਾਇਆ ਜੇ ਹਬੀਓ ਤੇਹਾ ਬਲ ਪਾਇਆ ਨਮਸਕਾਰ ਗੁਰਦੇਵ ਕੋ ਸਤਨਾਮ ਜਿਸ ਮੰਤਰ ਦ੍ਰਿੜਾਇਆ ਨਮਸਕਾਰ ਗੁਰਦੇਵ ਕੋ ਸਤਨਾਮ
ਗੁਰਦੇਵ ਕੋ ਸਤਨਾਮ ਜਿਸ ਮੰਤਰ ਸੁਣਾਇਆ। ਨਮਸਕਾਰ ਗੁਰਦੇਵ ਕੋ ਸਤਨਾਮ ਜਿਸ ਮੰਤਰ ਸੁਣਾਇਆ। ਸਤਨਾਮ ਜਿਸ ਮੰਤਰ ਮੰਤਰ ਸੁਣਾਇਆ। ਨਮਸਕਾਰ ਗੁਰਦੇਵ ਕੋ ਸਤਨਾਮ ਜਿਸ ਮੰਤਰ ਸੁਣਾਇਆ। ਪੰਜਾਬੀ ਰੇਡੀਓ USA ਉੱਤੇ ਚੱਲ ਰਹੀ ਗੁਰਦੁਆਰਾ ਸਾਹਿਬ ਜਨਮ ਅਸਥਾਨ ਨਨਕਾਣਾ ਸਾਹਿਬ ਤੋਂ ਇਸ ਕਵਰੇਜ ਨੂੰ ਤੁਹਾਡੇ ਸਾਰਿਆਂ ਤੱਕ ਪਹੁੰਚਾਉਣ ਦੇ ਵਿੱਚ ਸਾਡਾ ਸਹਿਯੋਗ ਕੀਤਾ ਹੈ ਸਿਆਟਲ ਦੀਆਂ ਸੰਗਤਾਂ ਸਤਨਾਮ ਸਿੰਘ, ਹਰਬੰਸ ਕੌਰ ਸ਼ੇਰਗਿੱਲ ਸੈਲਮਾ, ਸਵਰਨ ਕੌਰ ਪੰਨੂ ਸੈਲਮਾ, ਕਸ਼ਮੀਰ ਕੌਰ ਪੰਨੂ, ਕੇਵਲ ਸਿੰਘ, ਤੇਜਿੰਦਰ ਕੌਰ ਜੌਹਲ ਯੂਬਾ ਸਿਟੀ, ਮਨਜੀਤ ਸਿੰਘ ਕਸ਼ਮੀਰ ਕੌਰ ਯੂਬਾ ਸਿਟੀ, ਦਲਬੀਰ ਸਿੰਘ ਜਸਵੰਤ ਕੌਰ ਅਟਵਾਲ ਯੂਬਾ ਸਿਟੀ, ਮਹਿੰਦਰ ਸਿੰਘ, ਹਰਜੀਤ ਕੌਰ ਜੱਜ ਯੂਬਾ ਸਿਟੀ, ਨਾਗਰਾ ਪਰਿਵਾਰ ਸੈਕਰਾਮੈਂਟੋ, ਗੁਰਚਰਨ ਸਿੰਘ ਬੇਕਰਸਫੀਲਡ, ਨਰਿੰਦਰਜੀਤ ਸਿੰਘ ਗਿੱਲ ਯੂਨੀਅਨ ਸਿਟੀ, ਬਲਵਿੰਦਰ ਕੌਰ ਬੇਕਰਸਫੀਲਡ, ਸੁਖਦੇਵ ਸੰਧੂ ਐਲਗਰੋਵ, ਸੁਖਜਿੰਦਰ ਸਿੰਘ ਫ੍ਰੈਜ਼ਨੋ, ਸਤਨਾਮ ਸਿੰਘ ਯੂਬਾ ਸਿਟੀ, ਗੁਰਿੰਦਰ ਸਿੰਘ ਘੁੰਮਣ ਰੋਜ਼ਵੈਲ, ਗੁਰਪ੍ਰੀਤ ਸਿੰਘ ਢਿੱਲੋਂ ਬਰਕਲੇ, ਸ਼ਮਸ਼ੇਰ ਸਿੰਘ ਪ੍ਰਧਾਨ ਸ਼ਹੀਦ ਭਾਈ ਮਨੀ ਸਿੰਘ ਕਲਚਰਲ ਸੁਸਾਇਟੀ ਨਿਊਯਾਰਕ, ਮਹਿੰਦਰ ਕੌਰ ਸੈਨ ਹੋਜ਼ੇ, ਰਸ਼ਪਾਲ ਕੌਰ ਬਾਸੀ ਸੈਂਗਰ, ਹਰਨੇਕ ਸਿੰਘ ਪਾਬਲਾ ਇੰਡੀਅਨ ਕੁਜ਼ੀਨ ਸਿਆਟਲ, ਕੁਲਦੀਪ ਕੌਰ ਜਗਤਾਰ ਕੌਰ ਸੈਕਰਾਮੈਂਟੋ, ਜਸਵੀਰ ਸਿੰਘ ਸਿੱਧੂ, ਕੁਲਵੰਤ ਸਿੰਘ ਮੰਡੇਰਾ, ਗੁਰਚਰਨ ਸਿੰਘ ਨਵਜੀਤ ਢਿੱਲੋਂ ਯੂਬਾ ਸਿਟੀ, ਗੁਰਨਾਮ ਸਿੰਘ ਦਵਿੰਦਰ ਕੌਰ ਚੱਠਾ ਹੇਵਰਡ, ਗੁਰਤੇਜ ਸਿੰਘ ਸਰਬਜੀਤ ਕੌਰ ਸੈਕਰਾਮੈਂਟੋ, ਗੁਰਸ਼ਰਨ ਕੌਰ ਗੋਸਲ, ਗੁਰਮੇਜ ਕੌਰ ਸੈਕਰਾਮੈਂਟੋ ਤੇ ਗੁਪਤਦਾਨੀ ਪਰਿਵਾਰ, ਇਹਨਾਂ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ। ਜੇ ਤੁਸੀਂ ਵੀ ਇਸ ਕਵਰੇਜ ਦੇ ਵਿੱਚ ਆਪਣਾ ਯੋਗਦਾਨ ਪਾਉਣਾ ਚਾਹੁੰਦੇ ਹੋ, ਸਪਾਂਸਰ ਕਰਨਾ ਚਾਹੁੰਦੇ ਹੋ ਤਾਂ ਕਾਲ 408 272 5200। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਗਲ ਦੁਆਰ ਛਾੜ ਕੇ, ਸਗਲ ਦੁਆਰ ਛਾੜ ਕੇ, ਸਗਲ ਦੁਆਰ ਛਾੜ ਕੇ, ਸਗਲ ਦੁਆਰ ਛਾੜ ਕੇ, ਗਇਓ ਤੁਹਾਰੋ
सगल द्वार को, सगल द्वार को, सगल द्वार को छाड़ के। कल तारण गुरु नानक आया, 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 कल तारण गुरु नानक आया, कल तारण गुरु नानक आया। सुनी पुकार दातार का, कल तारण गुरु नानक आया, गुरु नानक आया, गुरु नानक आया, गुरु नानक आया, गुरु नानक आया। पार ब्रह्म पुराण ब्रह्म, पार ब्रह्म पुराण ब्रह्म, पार ब्रह्म पुराण ब्रह्म, सारस को पार ब्रह्म पुराण ब्रह्म। कल जुग अंदर एक दिखाया, कल जुग अंदर एक दिखाया, गुरु नानक आया, गुरु नानक आया, गुरु नानक आया, गुरु नानक आया, कल तारण गुरु नानक आया, कल तारण गुरु नानक आया। चारे पैर कर्म दे, चारे पैर कर्म दे, चारे पैर कर्म दे, चार वर्ण कराया, चार वर्ण वर्ण कराया, गुरु नानक आया, गुरु नानक आया, गुरु नानक आया, गुरु नानक आया, कल तारण गुरु नानक आया, कल तारण गुरु नानक आया।
ਵਰਤਾਇਆ ਪੈਰੀ ਪਾਵਣਾ ਜਗ ਵਰਤਾਇਆ ਉਲਟਾ ਫੇਰ ਬ੍ਰਹਮ ਦਾ ਉਲਟਾ ਫੇਰ ਬ੍ਰਹਮ ਦਾ ਉਲਟਾ ਫੇਰ ਬ੍ਰਹਮ ਦਾ ਪੈਰਾਂ ਉੱਪਰ ਸੀਸ ਨਿਵਾਇਆ ਪੈਰਾਂ ਉੱਪਰ ਸੀਸ ਨਿਵਾਇਆ ਗੁਰੂ ਨਾਨਕ ਆਇਆ ਗੁਰੂ ਨਾਨਕ ਆਇਆ ਗੁਰੂ ਨਾਨਕ ਆਇਆ ਗੁਰੂ ਨਾਨਕ ਆਇਆ ਕਲ ਜੁਗ ਬਾਤੇ ਤਾਰਿਆ ਕਲ ਜੁਗ ਬਾਤੇ ਤਾਰਿਆ ਕਲ ਜੁਗ ਬਾਤੇ ਤਾਰਿਆ ਸਤਿਨਾਮ ਪੜ ਮਨ ਸੁਨਾਇਆ ਸਤਿਨਾਮ ਪੜ ਮਨ ਸੁਨਾਇਆ ਗੁਰੂ ਨਾਨਕ ਆਇਆ ਗੁਰੂ ਨਾਨਕ ਆਇਆ ਗੁਰੂ ਨਾਨਕ ਆਇਆ ਗੁਰੂ ਨਾਨਕ ਆਇਆ ਕਲ ਤਾਰਨ ਗੁਰੂ ਨਾਨਕ ਆਇਆ ਕਲ ਤਾਰਨ ਗੁਰੂ ਨਾਨਕ ਆਇਆ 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 ਕਲ ਤਾਰਨ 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 ਗੁਰੂ ਨਾਨਕ ਆਇਆ ਸਗਲ ਦੁਆਰ ਕੋ ਛਾੜ ਕੇ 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 ਗਇਓ ਤੁਹਾਰੋ द्वार गयो ਤੁਹਾਰੋ द्वार सगल द्वार को छाड़ के सगल द्वार को छाड़ के बाहे गए की आज आस बाहे गए की आज आस गोविंद दास तोहार गोविंद दास तोहार सगल द्वार को छाड़ के
ਦੁਆਰ ਕੋ ਸਗਲ ਦੁਆਰ ਕੋ ਸਗਲ ਦੁਆਰ ਕੋ ਛਾਕੇ ਕਲ ਤਾਰਣ ਗੁਰੂ ਨਾਨਕ ਆਇਆ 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 ਕਲ ਤਾਰਣ ਗੁਰੂ ਨਾਨਕ ਆਇਆ ਕਲ ਤਾਰਣ ਗੁਰੂ ਨਾਨਕ ਆਇਆ ਸੁਣੀ ਪੁਕਾਰ ਦਾਤਾਰ ਦਾ ਕਲ ਤਾਰਣ ਗੁਰੂ ਨਾਨਕ ਆਇਆ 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 ਪਾਰ ਬ੍ਰਹਮ ਪੂਰਨ ਬ੍ਰਹਮ ਪਾਰ ਬ੍ਰਹਮ ਪੂਰਨ ਬ੍ਰਹਮ ਪਾਰ ਬ੍ਰਹਮ ਪੂਰਨ ਬ੍ਰਹਮ ਸਰਜ ਕੋ ਪਾਰ ਬ੍ਰਹਮ ਪੂਰਨ ਬ੍ਰਹਮ ਕਲ ਜੁਗ ਅੰਦਰ ਏਕ ਦਿਖਾਇਆ ਕਲ ਜੁਗ ਅੰਦਰ ਏਕ ਦਿਖਾਇਆ ਗੁਰੂ ਨਾਨਕ ਆਇਆ ਗੁਰੂ ਨਾਨਕ ਆਇਆ ਗੁਰੂ ਨਾਨਕ ਆਇਆ ਗੁਰੂ ਨਾਨਕ ਆਇਆ ਕਲ ਤਾਰਣ ਗੁਰੂ ਨਾਨਕ ਆਇਆ ਕਲ ਤਾਰਣ ਗੁਰੂ ਨਾਨਕ ਆਇਆ ਚਾਰੇ ਪੈਰ ਕਰਮ ਦੇ ਚਾਰੇ ਪੈਰ ਕਰਮ ਦੇ ਚਾਰੇ ਪੈਰ ਕਰਮ ਦੇ ਚਾਰ ਇੱਕ ਵਰਨ ਕਰਾਇਆ ਚਾਰ ਵਰਨ ਇੱਕ ਵਰਨ ਕਰਾਇਆ ਗੁਰੂ ਨਾਨਕ ਆਇਆ ਗੁਰੂ ਨਾਨਕ ਆਇਆ ਗੁਰੂ ਨਾਨਕ ਆਇਆ ਗੁਰੂ ਨਾਨਕ ਆਇਆ ਕਲ ਤਾਰਣ ਗੁਰੂ ਨਾਨਕ ਆਇਆ ਕਲ ਤਾਰਣ ਗੁਰੂ ਨਾਨਕ ਆਇਆ ਰਾਣਾ ਰੰਗ
ਦਾ ਉਲਟਾ ਖੇਲ ਤੇਰਾ ਮੈਦਾ ਉਲਟਾ ਖੇਲ ਤੇਰਾ ਮਦਾ ਪੈਰਾਂ ਉੱਪਰ ਸੀਸ ਨਿਵਾਇਆ ਪੈਰਾਂ ਉੱਪਰ ਸੀਸ ਨਿਵਾਇਆ ਗੁਰੂ ਨਾਨਕ ਆਇਆ ਗੁਰੂ ਨਾਨਕ ਆਇਆ ਗੁਰੂ ਨਾਨਕ ਆਇਆ ਗੁਰੂ ਨਾਨਕ ਆਇਆ ਕਲ ਜੁਗ ਬਾਬੇ ਤਾਰਿਆ ਕਲ ਜੁਗ ਬਾਬੇ ਤਾਰਿਆ ਕਲ ਜੁਗ ਬਾਬੇ ਤਾਰਿਆ ਸਤਿਨਾਮ ਪੜ੍ਹ ਮਨ ਸੁਣਾਇਆ ਸਤਿਨਾਮ ਪੜ੍ਹ ਮਨ ਸੁਣਾਇਆ ਗੁਰੂ ਨਾਨਕ ਆਇਆ ਗੁਰੂ ਨਾਨਕ ਆਇਆ ਗੁਰੂ ਨਾਨਕ ਆਇਆ ਗੁਰੂ ਨਾਨਕ ਆਇਆ ਕਲ ਤਾਰਨ ਗੁਰੂ ਨਾਨਕ ਆਇਆ ਕਲ ਤਾਰਨ ਗੁਰੂ ਨਾਨਕ ਆਇਆ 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 ਕਲ ਤਾਰਨ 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 ਗੁਰੂ ਨਾਨਕ ਆਇਆ ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਭਾਈ ਸਰਬਜੋਤ ਸਿੰਘ ਜੀ ਤਿਨਾਂ ਦੇ ਰਾਗੀ ਜਥੇ ਦਾ, ਜਿਨ੍ਹਾਂ ਨੇ ਆਪ ਸੰਗਤਾਂ ਨੂੰ ਇਲਾਹੀ ਕੀਰਤਨ ਦੁਆਰਾ ਨਿਹਾਲ ਕੀਤਾ ਹੈ। ਸੋ ਹੁਣ ਮੈਂ ਬੇਨਤੀ ਕਰਾਂਗਾ ਬੀਬੀ ਚਰਨ ਕੌਰ ਜੀ ਨੂੰ ਕੇਵਲ 10 ਮਿੰਟਾਂ ਵਾਸਤੇ ਇੱਕ ਸ਼ਬਦ ਰਾਹੀਂ ਆਪ ਸੰਗਤਾਂ ਨੂੰ ਨਿਹਾਲ ਕਰਨਗੇ। ਉਹਨਾਂ ਤੋਂ ਉਪਰੰਤ ਬਾਬਾ ਨਿਰਮਲਜੀਤ ਸਿੰਘ ਜੀ 10 ਮਿੰਟਾਂ ਵਾਸਤੇ ਸ਼ਬਦ ਰਾਹੀਂ ਹਾਜ਼ਰੀ ਭਰਨਗੇ। ਸੋ ਨਾਲ ਦੇ ਨਾਲ ਮੈਂ ਬੇਨਤੀ ਕਰਦਾ ਜਾਵਾਂ ਕਿ ਵਿਦੇਸ਼ਾਂ ਤੋਂ ਵੀ ਸਾਡੇ ਕੋਲ ਗੁਰਮੁਖ ਪਿਆਰੇ ਪਹੁੰਚੇ ਹਨ, ਉਹਨਾਂ ਦੀ ਵੀ ਇਹ ਮਨਸ਼ਾ ਕਿ ਉਹ ਵੀ ਆਪ ਸੰਗਤਾਂ ਦੇ ਦਰਸ਼ਨ ਕਰ ਸਕਣ। ਸੋ ਬੇਨਤੀ ਹੈ ਆਪ ਸੰਗਤਾਂ ਦੇ ਚਰਨਾਂ ਵੇਖੇ ਕਿ ਇਸੇ ਤਰ੍ਹਾਂ ਬੜੇ ਪਿਆਰ ਸਤਿਕਾਰ ਸਹਿਤ ਦੀਵਾਨ ਦੇ ਵਿੱਚ ਸੱਚ ਕਰਕੇ ਇਲਾਹੀ ਬਾਣੀ ਦਾ ਲਾਹਾ ਪ੍ਰਾਪਤ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਪੰਜਾਬੀ ਰੇਡੀਓ USA ਉੱਤੇ ਚੱਲ ਰਹੀ ਗੁਰਦੁਆਰਾ ਸਾਹਿਬ ਜਨਮ ਅਸਥਾਨ ਨਨਕਾਣਾ ਸਾਹਿਬ ਤੋਂ ਇਸ ਕਵਰੇਜ ਨੂੰ ਤੁਹਾਡੇ ਸਾਰਿਆਂ ਤੱਕ ਪਹੁੰਚਾਉਣ ਦੇ ਵਿੱਚ ਸਾਡਾ ਸਹਿਯੋਗ ਕੀਤਾ ਹੈ ਸਿਆਟਲ ਦੀਆਂ ਸੰਗਤਾਂ ਸਤਨਾਮ ਸਿੰਘ, ਹਰਬੰਸ ਕੌਰ ਸ਼ੇਰਗਿੱਲ ਸੈਲਮਾ, ਸਵਰਨ ਕੌਰ ਪੰਨੂ ਸੈਲਮਾ, ਕਸ਼ਮੀਰ ਕੌਰ ਪੰਨੂ, ਕੇਵਲ ਸਿੰਘ ਤਜਿੰਦਰ ਕੌਰ ਜੌਹਲ ਯੂਬਾ ਸਿਟੀ, ਮਨਜੀਤ ਸਿੰਘ ਕਸ਼ਮੀਰ ਕੌਰ ਯੂਬਾ ਸਿਟੀ, ਦਲਬੀਰ ਸਿੰਘ ਜਸਵੰਤ ਕੌਰ ਅਟਵਾਲ ਯੂਬਾ ਸਿਟੀ, ਮਹਿੰਦਰ ਸਿੰਘ, ਹਰਜੀਤ ਕੌਰ ਜੱਜ ਯੂਬਾ ਸਿਟੀ, ਨਾਗਰਾ ਪਰਿਵਾਰ ਸੈਕਰਾਮੈਂਟੋ, ਗੁਰਚਰਨ ਸਿੰਘ ਬੇਕਰਸਫੀਲਡ, ਨਰਿੰਦਰਜੀਤ ਸਿੰਘ ਗਿੱਲ ਯੂਨੀਅਨ ਸਿਟੀ, ਬਲਵਿੰਦਰ ਕੌਰ ਬੇਕਰਸਫੀਲਡ, ਸੁਖਦੇਵ ਸੰਧੂ ਐਲਗਰੋਵ, ਸੁਖਜਿੰਦਰ ਸਿੰਘ ਫ੍ਰੈਜ਼ਨੋ, ਸਤਨਾਮ ਸਿੰਘ ਯੂਬਾ ਸਿਟੀ, ਗੁਰਿੰਦਰ ਸਿੰਘ ਘੁੰਮਣ ਰੋਜ਼ਵੈਲ, ਗੁਰਪ੍ਰੀਤ ਸਿੰਘ ਢਿੱਲੋਂ ਬਰਕਲੇ, ਸ਼ਮਸ਼ੇਰ ਸਿੰਘ ਪ੍ਰਧਾਨ ਸ਼ਹੀਦ ਭਾਈ ਮਨੀ ਸਿੰਘ ਕਲਚਰਲ ਸੁਸਾਇਟੀ ਨਿਊਯਾਰਕ, ਮਹਿੰਦਰ ਕੌਰ ਸੈਨ ਹੋਜ਼ੇ, ਰਸ਼ਪਾਲ ਕੌਰ ਬਾਸੀ ਸੈਂਗਰ, ਹਰਨੇਕ ਸਿੰਘ ਪਾਬਲਾ ਇੰਡੀਅਨ ਕੁਜ਼ੀਨ ਸਿਆਟਲ, ਕੁਲਦੀਪ ਕੌਰ ਜਗਤਾਰ ਕੌਰ ਸੈਕਰਾਮੈਂਟੋ, ਜਸਵੀਰ ਸਿੰਘ ਸਿੱਧੂ, ਕੁਲਵੰਤ ਸਿੰਘ ਮੰਡੇਰਾ,
ਗੁਰਚਰਨ ਸਿੰਘ ਨਵਜੀਤ ਢਿੱਲੋਂ ਯੂਨੀਵਰਸਿਟੀ, ਗੁਰਨਾਮ ਸਿੰਘ ਦਵਿੰਦਰ ਕੌਰ ਚੱਠਾ ਹੇਵਰਡ, ਗੁਰਤੇਜ ਸਿੰਘ ਸਰਬਜੀਤ ਕੌਰ ਸੈਕਰਾਮੈਂਟੋ, ਗੁਰਸ਼ਰਨ ਕੌਰ ਗੋਸਲ, ਗੁਰਮੇਜ ਕੌਰ ਸੈਕਰਾਮੈਂਟੋ ਤੇ ਗੁਪਤਦਾਨੀ ਪਰਿਵਾਰ, ਇਹਨਾਂ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ। ਜੇ ਤੁਸੀਂ ਵੀ ਇਸ ਕਵਰੇਜ ਦੇ ਵਿੱਚ ਆਪਣਾ ਯੋਗਦਾਨ ਪਾਉਣਾ ਚਾਹੁੰਦੇ ਹੋ, ਸਪਾਂਸਰ ਕਰਨਾ ਚਾਹੁੰਦੇ ਹੋ ਤਾਂ ਕਾਲ 408 272 5200। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਰਨ ਬੰਦਗੀ, ਕਰਨ ਬੰਦਗੀ, ਕਰਨ ਬੰਦਗੀ, ਕਰਨ ਬੰਦਗੀ, ਵਿਰਲੇ ਬੰਦੇ, ਵਿਰਲੇ ਬੰਦੇ, ਵਿਰਲੇ ਬੰਦੇ, ਵਿਰਲੇ ਬੰਦੇ, ਕਰਨ ਬੰਦਗੀ, ਕਰਨ ਬੰਦਗੀ, ਕਰਨ ਬੰਦਗੀ,
ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਬੀਬੀ ਚਰਨ ਕੌਰ ਜੀ ਦਾ, ਜਿਨ੍ਹਾਂ ਨੇ ਆਪ ਸੰਗਤਾਂ ਨੂੰ ਇਲਾਹੀ ਕੀਰਤਨ ਦੁਆਰਾ ਨਿਹਾਲ ਕੀਤਾ ਹੈ। ਸੋ ਹੁਣ ਮੈਂ ਬੇਨਤੀ ਕਰਾਂਗਾ ਭਾਈ ਨਿਰਮਲਜੀਤ ਸਿੰਘ ਜੀ ਨੂੰ ਕਿ ਆਪਣੇ ਜਥੇ ਸਮੇਤ ਸਟੇਜ ਤੇ ਪਹੁੰਚਣ ਦੀ ਕਿਰਪਾਲਤਾ ਕਰਨ। 10 ਮਿੰਟਾਂ ਵਾਸਤੇ ਇੱਕ ਸ਼ਬਦ ਦੁਆਰਾ ਸੰਗਤਾਂ ਨੂੰ ਇਲਾਹੀ ਕੀਰਤਨ ਨਾਲ ਜੋੜਨਗੇ। ਸੋ ਬੇਨਤੀ ਹੈ ਸਮੂਹ ਜਥਿਆਂ ਨੂੰ ਕਿਰਪਾ ਕਰਕੇ ਆਪਣੇ ਸਮੇਂ ਦੇ ਵਿੱਚ ਰਹਿ ਕਰਕੇ ਹਾਜ਼ਰੀ ਭਰੋ, ਤਾਂ ਕਿ ਜਿੰਨੇ ਵੀ ਸਾਡੇ ਕੋਲ ਗੁਰਮੁਖ ਪ੍ਰੇਮੀ ਜਨ ਕੀਰਤਨ ਲਈ ਆਏ ਹਨ ਸਾਰਿਆਂ ਨੂੰ ਸਮਾਂ ਮਿਲ ਸਕੇ। ਸਾਰਿਆਂ ਨੇ ਇਸ ਤਰ੍ਹਾਂ ਰਲ ਮਿਲ ਕੇ ਗੁਰੂ ਪਾਤਸ਼ਾਹ ਦੀ ਖੁਸ਼ੀਆਂ ਲੈਣੀਆਂ ਹਨ। ਸੋ ਬੇਨਤੀ ਹੈ ਕਿ ਜੋ ਸ੍ਰੀ ਹਰਿਮੰਦਰ ਸਾਹਿਬ ਤੋਂ ਹਜ਼ੂਰੀ ਰਾਗੀ ਆਏ ਹਨ, ਉਹਨਾਂ ਨੇ ਵੀ ਸੰਗਤਾਂ ਦੇ ਸਨਮੁਖ ਹਾਜ਼ਰੀ ਭਰਨੀ ਹੈ। ਇਲਾਹੀ ਕੀਰਤਨ ਦੁਆਰਾ ਆਪ ਨੂੰ ਨਿਹਾਲ ਕਰਨਗੇ। ਉਸ ਤੋਂ ਇਲਾਵਾ ਭਾਈ ਨਾਨਕ ਰਾਮ ਜੀ, ਕੰਤੇਸ਼ਵੀਰ ਜੀ ਅਤੇ ਭਾਈ ਮੂਲ ਸਿੰਘ, ਭਾਈ ਰਾਮ ਜੀ, ਭਾਈ ਮਨਦੀਪ ਸਿੰਘ, ਇਹ ਸਾਰੇ ਜਥੇ ਜੋ ਹਨ ਇਹ ਤਕਰੀਬਨ 10 ਵਜੇ ਤੋਂ ਬਾਅਦ ਕੀਰਤਨ ਦੁਆਰਾ ਹਾਜ਼ਰੀ ਭਰਨਗੇ। ਵਿਦੇਸ਼ ਤੋਂ ਸਾਡੇ ਵੀਰ ਆਏ ਹਨ, ਭਾਈ ਮੋਹਨ ਸਿੰਘ ਜੀ, ਉਹ ਵੀ ਆਪ ਸੰਗਤਾਂ ਦੇ ਦਰਸ਼ਨ ਕਰਨਗੇ। ਸੋ ਬੇਨਤੀ ਹੈ ਇਸੇ ਤਰ੍ਹਾਂ ਹੀ ਗੁਰੂ ਚਰਨਾਂ 'ਚ ਵਿਰਾਜੋ ਅਤੇ ਇਲਾਹੀ ਬਾਣੀ ਦੁਆਰਾ ਆਪਣਾ ਜੀਵਨ ਸਫਲਾ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕੀ ਫਤਿਹ। ਦਾਨਾ ਬਿਨਾ ਸਾਈ ਮੈਂਡਾ, ਦਾਨਾ ਬਿਨਾ ਸਾਈ ਮੈਂਡਾ, ਦਾਨਾ ਬਿਨਾ ਸਾਈ ਮੈਂਡਾ, ਦਾਨਾ ਬਿਨਾ ਨਾਨਕ ਸਾਰ ਨਾ ਜਾਣਾ ਤੇਰੀ, ਨਾਨਕ ਸਾਰ ਨਾ ਜਾਣਾ ਤੇਰੀ, ਦਾਨਾ ਬਿਨਾ ਸਾਈ ਮੈਂਡਾ, ਦਾਨਾ ਬਿਨਾ ਸਾਈ ਮੈਂਡਾ, ਦਾਨਾ ਬਿਨਾ
पटोला तैसे दिता डगन को पद मेरी बाबा आके गाजिया बाबा आके गाजिया शुभ अमला बाजो दोनों रोए प्रेम पटोला तैसे दिता टकड़ को पत मेरे दाना पीना सारी मेरा नानक सारे नजारा दे दाना पीना सारी मेरा नानक सारे नजारा तेरी नानक सारे नजारा तेरी नानक सारे नजारा तेरी दाना बिना सारी मेरा दाना बिना सारी मेरा दाना बिना सारी मेरा दाना बिना दाना बिना साई मैना नानक सार न जाना तेरे एक बाबा एक बाबा काल रूप दूजा रबाबी मर्दाना मानुक कीटे मानुक कीटे बिरते सब जान देवन को देवन को देवन को देवन को एक भगवान दाना बिना साई मेरा नानक सारे नजारा तेरे
ਕਰਨ ਬੰਦਗੀ ਕਰਨ ਬੰਦਗੀ ਵਿਰਲੇ ਬੰਦੇ ਵਿਰਲੇ ਬੰਦੇ ਵਿਰਲੇ ਬੰਦੇ ਵਿਰਲੇ ਬੰਦੇ ਕਰਨ ਬੰਦਗੀ ਕਰਨ ਬੰਦਗੀ ਕਰਨ ਬੰਦਗੀ
बंदगी करन बंदगी मेरे ले बंदे मेरे ले बंदे मेरे ले बंदे मेरे ले बंदे अजरावर सतगुर मूरत गुरमत गुर सिख अजर झरंदे अजरावर सतगुर मूरत गुरमत गुर सिख अजर झरंदे गुरमत गुर सिख अजर झरंदे विरले बंदे विरले बंदे विरले बंदे विरले बंदे करन बंदगी करन बंदगी करन बंदगी करन बंदगी विरले बंदे विरले बंदे विरले बंदे विरले बंदे विरले बंदे वाहिगुरू ਪੰਜਾਬੀ ਰੇਡੀਓ USA ਉੱਤੇ ਚੱਲ ਰਹੀ ਗੁਰਦੁਆਰਾ ਸਾਹਿਬ ਜਨਮ ਅਸਥਾਨ ਨਨਕਾਣਾ ਸਾਹਿਬ ਤੋਂ ਇਸ ਕਵਰੇਜ ਨੂੰ ਤੁਹਾਡੇ ਸਾਰਿਆਂ ਤੱਕ ਪਹੁੰਚਾਉਣ ਦੇ ਵਿੱਚ ਸਾਡਾ ਸਹਿਯੋਗ ਕੀਤਾ ਹੈ ਸਿਆਟਲ ਦੀਆਂ ਸੰਗਤਾਂ ਸਤਨਾਮ ਸਿੰਘ ਹਰਬੰਸ ਕੌਰ ਸ਼ੇਰਗਿੱਲ ਸੈਲਮਾ ਸਵਰਨ ਕੌਰ ਪੰਨੂ ਸੈਲਮਾ ਕਸ਼ਮੀਰ ਕੌਰ ਪੰਨੂ ਕੇਵਲ ਸਿੰਘ ਤਜਿੰਦਰ ਕੌਰ ਜਾਹਲ ਯੂਬਾ ਸਿਟੀ ਮਨਜੀਤ ਸਿੰਘ ਕਸ਼ਮੀਰ ਕੌਰ ਯੂਬਾ ਸਿਟੀ ਦਲਬੀਰ ਸਿੰਘ ਜਸਵੰਤ ਕੌਰ ਅਟਵਾਲ ਯੂਬਾ ਸਿਟੀ ਮਹਿੰਦਰ ਸਿੰਘ ਹਰਜੀਤ ਕੌਰ ਜੱਜ ਯੂਬਾ ਸਿਟੀ ਨਾਗਰਾ ਪਰਿਵਾਰ ਸੈਕਰਾਮੈਂਟੋ ਗੁਰਚਰਨ ਸਿੰਘ ਬੇਕਰਸਫੀਲਡ ਨਰਿੰਦਰਜੀਤ ਸਿੰਘ ਗਿੱਲ ਯੂਨੀਅਨ ਸਿਟੀ ਬਲਵਿੰਦਰ ਕੌਰ ਬੇਕਰਸਫੀਲਡ ਸੁਖਦੇਵ ਸੰਧੂ ਐਲਗਰੋਵ ਸੁਖਜਿੰਦਰ ਸਿੰਘ ਫ੍ਰੈਜ਼ਨੋ ਸਤਨਾਮ ਸਿੰਘ ਯੂਬਾ ਸਿਟੀ ਗੁਰਿੰਦਰ ਸਿੰਘ ਘੁੰਮਣ ਰੋਜ਼ਵੈਲ ਗੁਰਪ੍ਰੀਤ ਸਿੰਘ ਢਿੱਲੋਂ ਬਰਕਲੇ ਸ਼ਮਸ਼ੇਰ ਸਿੰਘ ਪ੍ਰਧਾਨ ਸ਼ਹੀਦ ਭਾਈ ਮਨੀ ਸਿੰਘ ਕਲਚਰਲ ਸੁਸਾਇਟੀ ਨਿਊਯਾਰਕ ਮਹਿੰਦਰ ਕੌਰ ਸੈਨ ਹੋਜ਼ੇ ਰਸ਼ਪਾਲ ਕੌਰ ਬਾਸੀ ਸੈਂਗਰ ਹਰਨੇਕ ਸਿੰਘ ਪਾਬਲਾ ਇੰਡੀਅਨ ਕੁਜ਼ੀਨ ਸਿਆਟਲ ਕੁਲਦੀਪ ਕੌਰ ਜਗਤਾਰ ਕੌਰ ਸੈਕਰਾਮੈਂਟੋ ਜਸਵੀਰ ਸਿੰਘ ਸਿੱਧੂ ਕੁਲਵੰਤ ਸਿੰਘ ਮੰਡੇਰਾ ਗੁਰਚਰਨ ਸਿੰਘ ਨਵਜੀਤ ਢਿੱਲੋਂ ਯੂਬਾ ਸਿਟੀ ਗੁਰਨਾਮ ਸਿੰਘ ਦਵਿੰਦਰ ਕੌਰ ਚੱਠਾ ਹੇਵਰਡ ਗੁਰਤੇਜ ਸਿੰਘ ਸਰਬਜੀਤ ਕੌਰ ਸੈਕਰਾਮੈਂਟੋ ਗੁਰਸ਼ਰਨ ਕੌਰ ਗੋਸਲ ਗੁਰਮੇਜ ਕੌਰ ਸੈਕਰਾਮੈਂਟੋ ਤੇ ਗੁਪਤਦਾਨੀ ਪਰਿਵਾਰ ਇਹਨਾਂ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਜੇ ਤੁਸੀਂ ਵੀ ਇਸ ਕਵਰੇਜ ਦੇ ਵਿੱਚ ਆਪਣਾ ਯੋਗਦਾਨ ਪਾਉਣਾ ਚਾਹੁੰਦੇ ਹੋ ਸਪਾਂਸਰ ਕਰਨਾ ਚਾਹੁੰਦੇ ਹੋ ਤਾਂ ਕਾਲ 408 272 5200 ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਧੰਨਵਾਦ ਬੀਬੀ ਚਰਨ ਕੌਰ ਜੀ ਦਾ ਜਿਨ੍ਹਾਂ ਨੇ ਆਪ ਸੰਗਤਾਂ ਨੂੰ ਇਲਾਹੀ ਕੀਰਤਨ ਦੁਆਰਾ ਨਿਹਾਲ ਕੀਤਾ ਹੈ ਸੋ ਹੁਣ ਮੈਂ ਬੇਨਤੀ ਕਰਾਂਗਾ ਭਾਈ ਨਿਰਮਲਜੀਤ ਸਿੰਘ ਜੀ ਨੂੰ ਕਿ ਆਪਣੇ ਜਥੇ ਸਮੇਤ ਸਟੇਜ ਤੇ ਪਹੁੰਚਣ ਦੀ ਕਿਰਪਾਲਤਾ ਕਰਨ 10 ਮਿੰਟਾਂ ਵਾਸਤੇ ਇੱਕ ਸ਼ਬਦ ਦੁਆਰਾ ਸੰਗਤਾਂ ਨੂੰ ਇਲਾਹੀ ਕੀਰਤਨ ਨਾਲ ਜੋੜਨਗੇ ਸੋ ਬੇਨਤੀ ਹੈ ਸਮੂਹ ਜਥਿਆਂ ਨੂੰ ਕਿਰਪਾ ਕਰਕੇ ਆਪਣੇ ਸਮੇਂ ਦੇ ਵਿੱਚ ਰਹਿ ਕਰਕੇ ਹਾਜ਼ਰੀ ਭਰੋ ਤਾਂ ਕਿ ਜਿੰਨੇ ਵੀ ਸਾਡੇ ਕੋਲ ਗੁਰਮੁਖ ਪ੍ਰੇਮੀ ਜਨ ਕੀਰਤਨ ਲਈ ਆਏ ਹਨ ਸਾਰਿਆਂ ਨੂੰ ਸਮਾਂ ਮਿਲ ਸਕੇ ਸਾਰਿਆਂ ਨੇ ਆਪਾਂ ਸਾਰਿਆਂ ਨੇ ਇਸ ਤਰ੍ਹਾਂ ਰਲ ਮਿਲ ਕੇ ਗੁਰੂ ਪਾਤਸ਼ਾਹ ਦੀ ਖੁਸ਼ੀਆਂ ਲੈਣੀਆਂ ਹਨ ਸੋ ਬੇਨਤੀ ਹੈ ਕਿ ਜੋ ਸ੍ਰੀ ਹਰਿਮੰਦਰ ਸਾਹਿਬ ਤੋਂ ਹਜ਼ੂਰੀ ਰਾਗੀ ਆਏ ਉਹਨਾਂ ਨੇ ਵੀ ਸੰਗਤਾਂ ਦੇ ਸਨਮੁਖ ਹਾਜ਼ਰੀ ਭਰਨੀ ਹੈ ਇਲਾਹੀ ਕੀਰਤਨ ਦੁਆਰਾ ਆਪ ਨੂੰ ਨਿਹਾਲ ਕਰਨਗੇ ਇਸ ਤੋਂ ਇਲਾਵਾ ਭਾਈ ਨਾਨਕ ਰਾਮ ਜੀ ਕੰਤੇਸ਼ਵੀਰ ਜੀ ਅਤੇ ਭਾਈ ਮੂਲ ਸਿੰਘ ਭਾਈ ਰਾਮ ਜੀ ਭਾਈ ਮਨਦੀਪ ਸਿੰਘ ਇਹ ਸਾਰੇ ਜਥੇ ਜੋ ਹਨ ਇਹ ਤਕਰੀਬਨ 10 ਵਜੇ ਤੋਂ ਬਾਅਦ ਕੀਰਤਨ ਦੁਆਰਾ ਹਾਜ਼ਰੀ ਭਰਨਗੇ ਵਿਦੇਸ਼ ਤੋਂ ਸਾਡੇ ਵੀਰ ਆਏ ਹਨ ਭਾਈ ਮੋਹਨ ਸਿੰਘ ਜੀ ਉਹ ਵੀ ਆਪ ਸੰਗਤਾਂ ਦੇ ਦਰਸ਼ਨ ਕਰਨਗੇ ਸੋ ਬੇਨਤੀ ਹੈ ਇਸੇ ਤਰ੍ਹਾਂ ਹੀ ਗੁਰੂ ਚਰਨਾਂ 'ਚ ਵਿਰਾਜੋ ਅਤੇ ਇਲਾਹੀ ਬਾਣੀ ਦੁਆਰਾ ਆਪਣਾ ਜੀਵਨ ਸਫਲਾ ਕਰੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਈ ਮੈਂ
ਦਿੱਤਾ ਟਕਣ ਕੋ ਪਤ ਮੇਰੀ ਬਾਬਾ ਆਕੇ ਰਾਜੀਆਂ ਬਾਬਾ ਆਕੇ ਰਾਜੀਆਂ ਸ਼ੁਭ ਅਮਲਾ बाजो दोनों रोए प्रेम पटोला जैसे दिता टकड़ को पत मेरे दाना पीना साई मेरा नानक सार न जाना दे दाना पीना साई मेरा नानक सार न जाना तेरी नानक सार न जाना तेरी नानक सार न जाना तेरी दाना बिना साई मेरा दाना बिना साई मेरा दाना बिना साई मेरा दाना बिना दाना बिना साई मेरा नानक सार न जाना तेरे एक बाबा एक बाबा काल रूप दूजा रबाबी मर्दाना मानुक कीटे मानुक कीटे बिरते सब जान देवन को देवन को देवन को देवन को एक भगवान
ਸਭਨਾ ਕਾ ਦਾਤਾ ਸਭਨਾ ਕਾ ਦਾਤਾ ਆਲਮ ਵਿਦਾਤਾ ਦੁਖ ਬਿਸਾਰਣਾ
ਪ੍ਰਭ ਪਨੇ ਆਗੇ ਦਿਆਲੂ ਹੈ ਜਿਸ ਉਪਰ ਕਰਤੇ ਦਿਆਲੂ ਹੈ ਜਿਸ ਉਪਰ ਕਰਤੇ ਦਿਆਲੂ ਹੈ ਜਿਸ
ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਪੰਜਾਬੀ ਰੇਡੀਓ USA ਉੱਤੇ ਚੱਲ ਰਹੀ ਗੁਰਦੁਆਰਾ ਸਾਹਿਬ ਜਨਮ ਅਸਥਾਨ ਨਨਕਾਣਾ ਸਾਹਿਬ ਤੋਂ ਇਸ ਕਵਰੇਜ ਨੂੰ ਤੁਹਾਡੇ ਸਾਰਿਆਂ ਤੱਕ ਪਹੁੰਚਾਉਣ ਦੇ ਵਿੱਚ ਸਾਡਾ ਸਹਿਯੋਗ ਕੀਤਾ ਹੈ ਸਿਆਟਲ ਦੀਆਂ ਸੰਗਤਾਂ ਸਤਨਾਮ ਸਿੰਘ, ਹਰਬੰਸ ਕੌਰ ਸ਼ੇਰਗਿੱਲ ਸੈਲਮਾ, ਸਵਰਨ ਕੌਰ ਪੰਨੂ ਸੈਲਮਾ, ਕਸ਼ਮੀਰ ਕੌਰ ਪੰਨੂ, ਕੇਵਲ ਸਿੰਘ ਤੇਜਿੰਦਰ ਕੌਰ ਜੌਹਲ ਯੂਨੀਵਰਸਿਟੀ, ਮਨਜੀਤ ਸਿੰਘ ਕਸ਼ਮੀਰ ਕੌਰ ਯੂਨੀਵਰਸਿਟੀ, ਦਲਬੀਰ ਸਿੰਘ ਜਸਵੰਤ ਕੌਰ ਅਟਵਾਲ ਯੂਨੀਵਰਸਿਟੀ, ਮਹਿੰਦਰ ਸਿੰਘ ਹਰਜੀਤ ਕੌਰ ਜੱਜ ਯੂਨੀਵਰਸਿਟੀ, ਨਾਗਰਾ ਪਰਿਵਾਰ ਸੈਕਰਾਮੈਂਟੋ, ਗੁਰਚਰਨ ਸਿੰਘ ਬੇਕਰਸਫੀਲਡ, ਨਰਿੰਦਰਜੀਤ ਸਿੰਘ ਗਿੱਲ ਯੂਨੀਅਨ ਸਿਟੀ, ਬਲਵਿੰਦਰ ਕੌਰ ਬੇਕਰਸਫੀਲਡ, ਸੁਖਦੇਵ ਸੰਧੂ ਐਲਗਰੋਵ, ਸੁਖਜਿੰਦਰ ਸਿੰਘ ਫ੍ਰੈਜ਼ਨੋ, ਸਤਨਾਮ ਸਿੰਘ ਯੂਨੀਵਰਸਿਟੀ, ਗੁਰਿੰਦਰ ਸਿੰਘ ਘੁੰਮਣ ਰੋਜ਼ਵੈਲ, ਗੁਰਪ੍ਰੀਤ ਸਿੰਘ ਢਿੱਲੋਂ ਬਰਕਲੇ, ਸ਼ਮਸ਼ੇਰ ਸਿੰਘ ਪ੍ਰਧਾਨ ਸ਼ਹੀਦ ਭਾਈ ਮਨੀ ਸਿੰਘ ਕਲਚਰਲ ਸੁਸਾਇਟੀ ਨਿਊਯਾਰਕ, ਮਹਿੰਦਰ ਕੌਰ ਸੈਨ ਹੋਜ਼ੇ, ਰਸ਼ਪਾਲ ਕੌਰ ਬਾਸੀ ਸੈਂਗਰ, ਹਰਨੇਕ ਸਿੰਘ ਪਾਬਲਾ ਇੰਡੀਅਨ ਕੁਜ਼ੀਨ ਸਿਆਟਲ, ਕੁਲਦੀਪ ਕੌਰ ਜਗਤਾਰ ਕੌਰ ਸੈਕਰਾਮੈਂਟੋ, ਜਸਵੀਰ ਸਿੰਘ ਸਿੱਧੂ, ਕੁਲਵੰਤ ਸਿੰਘ ਮੰਡੇਰਾ, ਗੁਰਚਰਨ ਸਿੰਘ ਨਵਜੀਤ ਢਿੱਲੋਂ ਯੂਨੀਵਰਸਿਟੀ, ਗੁਰਨਾਮ ਸਿੰਘ ਦਵਿੰਦਰ ਕੌਰ ਚੱਠਾ ਹੇਵਰਡ, ਗੁਰਤੇਜ ਸਿੰਘ ਸਰਬਜੀਤ ਕੌਰ ਸੈਕਰਾਮੈਂਟੋ, ਗੁਰਸ਼ਰਨ ਕੌਰ ਗੋਸਲ, ਗੁਰਮੇਜ ਕੌਰ ਸੈਕਰਾਮੈਂਟੋ ਤੇ ਗੁਪਤਦਾਨੀ ਪਰਿਵਾਰ, ਇਹਨਾਂ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ। ਜੇ ਤੁਸੀਂ ਵੀ ਇਸ ਕਵਰੇਜ ਦੇ ਵਿੱਚ ਆਪਣਾ ਯੋਗਦਾਨ ਪਾਉਣਾ ਚਾਹੁੰਦੇ ਹੋ, ਸਪਾਂਸਰ ਕਰਨਾ ਚਾਹੁੰਦੇ ਹੋ ਤਾਂ ਕਾਲ 408 272 5200। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਨਿੱਕੇ ਭੁਝੰਗੀਆਂ ਦਾ, ਓਂਕਾਰ ਸਿੰਘ, ਹਰਕੀਰਤ ਸਿੰਘ, ਜਿਨ੍ਹਾਂ ਦੇ ਨਾਲ ਹੋਰ ਛੋਟੇ ਬੱਚੇ, ਜਿਨ੍ਹਾਂ ਨੇ ਆਪ ਸੰਗਤਾਂ ਨੂੰ ਇਲਾਹੀ ਕੀਰਤਨ ਦੁਆਰਾ ਨਿਹਾਲ ਕੀਤਾ ਹੈ। ਸੋ ਹੁਣ ਮੈਂ ਸਤਿਕਾਰ ਸਹਿਤ ਬੇਨਤੀ ਕਰਾਂਗਾ USA ਤੋਂ ਆਏ ਸਾਡੇ ਵੀਰ ਭਾਈ ਮੋਹਨ ਸਿੰਘ ਜੀ, ਜਿਨ੍ਹਾਂ ਦੇ ਜਥੇ ਨੂੰ ਬੇਨਤੀ ਹੈ ਕਿ ਸੰਗਤਾਂ ਨੂੰ ਅੱਧੇ ਘੰਟੇ ਵਾਸਤੇ ਇਲਾਹੀ ਕੀਰਤਨ ਦੁਆਰਾ ਨਿਹਾਲ ਕਰਨਗੇ। ਵਿਸ਼ੇਸ਼ ਤੌਰ ਤੇ ਗੁਰੂ ਪਾਤਸ਼ਾਹ ਜੀ ਦਾ ਪਵਿੱਤਰ ਪ੍ਰਕਾਸ਼ ਪੁਰਬ ਮਨਾਉਣ ਵਾਸਤੇ ਸਾਡੇ ਵੀਰ ਪਹੁੰਚੇ ਹਨ। ਗੁਰੂ ਪਾਤਸ਼ਾਹ ਕਿਰਪਾ ਕਰਨ, ਇਸੇ ਤਰ੍ਹਾਂ ਹੀ ਗੁਰਮਤਿ ਸਿੰਘ ਜੀ ਦੁਆਰਾ ਸੰਗਤਾਂ ਨੂੰ ਨਿਹਾਲ ਕਰਦੇ ਰਹਿਣ। ਸੋ ਸਾਧ ਸੰਗਤ ਜੀ, ਬੇਨਤੀ ਹੈ ਕਿ ਕੁਝ ਸਮੇਂ ਨੂੰ ਸ੍ਰੀ ਦਰਬਾਰ ਸਾਹਿਬ ਤੋਂ ਜੋ ਹਜ਼ੂਰੀ ਰਾਗੀ ਪਹੁੰਚੇ ਹਨ, ਭਾਈ ਬਲਵਿੰਦਰ ਸਿੰਘ ਜੀ, ਉਹਨਾਂ ਨੇ ਵੀ ਹਾਜ਼ਰੀ ਭਰਨੀ ਹੈ। ਸੋ ਬੇਨਤੀ ਹੈ ਸੰਗਤਾਂ ਦੇ ਚਰਨਾਂ ਵਿਖੇ ਕਿ ਵੱਧ ਤੋਂ ਵੱਧ ਸੰਗਤਾਂ ਜਿਸ ਤਰ੍ਹਾਂ ਆਪ ਸਜੇ ਹੋ, ਕਿਰਪਾ ਕਰਕੇ ਮਨ ਬਿਰਤੀਆਂ ਇਕਾਗਰ ਕਰ ਕਿਸੇ ਤਰ੍ਹਾਂ ਹੀ ਗੁਰੂ ਮਹਾਰਾਜ ਦੀ ਪਿੱਤਰ ਬਾਣੀ ਦੁਆਰਾ ਆਪਣਾ ਜੀਵਨ ਸਫਲਾ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰ ਤਿਸ ਕਾ ਨਾਮ, ਸਤਿਗੁਰ ਤਿਸ ਕਾ ਨਾਮ, ਸਤਿਗੁਰ ਤਿਸ ਕਾ ਨਾਮ, ਸਤਿਗੁਰ ਤਿਸ ਕਾ
ਸਤਿਗੁਰ ਤਿਸ ਕਾ ਨਾਮ ਸਤਿਗੁਰ ਤਿਸ ਨਾਮ ਸਤਿਗੁਰ ਤਿਸ ਕਾ ਨਾਨਕ ਹੋਸੀ ਸਚ ਆਦ
ਜ਼ਾਹਰ ਪੀਰ ਜ਼ਾਹਰ ਪੀਰ ਜਗਤ ਗੁਰ ਪਾਵਾ ਜ਼ਾਹਰ ਪੀਰ ਜਗਤ ਗੁਰ ਪਾਵਾ
ਵਧਾਈਆਂ
ਸਤਿਗੁਰ ਦੇਸ ਕਾ ਧੰਨ ਗੁਰੂ ਨਾਨਕ ਦੇਵ ਸਾਹਿਬ ਜੀ, ਧੰਨ ਗੁਰੂ ਨਾਨਕ ਦੇਵ ਸਾਹਿਬ ਜੀ। ਸਤਿਪੁਰਖ ਜਿਨ ਜਾਣਿਆ, ਸਤਿਗੁਰਖ ਜਿਨ ਜਾਣਿਆ, ਸਤਿਪੁਰਖ ਜਿਨ ਜਾਣਿਆ, ਸਤਿਗੁਰਖ ਜਿਨ ਜਾਣਿਆ, ਸਤਿਗੁਰ ਤਿਸ ਕਾ ਨਾਮ, ਸਤਿਗੁਰ ਤਿਸ ਕਾ ਨਾਮ, ਤਿਸ ਕੈ ਸੰਗ ਸਿੱਖ ਉਤਰੈ, ਤਿਸ ਕੇ ਸੰਗ ਸਿੱਖ ਉਤਰੈ, ਤਿਸ ਕੈ ਸੰਗ ਸਿੱਖ ਉਤਰੈ, ਤਿਸ ਕੇ ਸੰਗ ਸਿੱਖ ਉਤਰੈ। ਨਾਨਕ ਹਰਿ ਗੁਣ ਗਾਵੋ, ਨਾਨਕ ਹਰਿ ਗੁਣ ਗਾਵੋ, ਸਤਿਗੁਰ ਤਿਸ ਕਾ ਨਾਮ, ਸਤਿਗੁਰ ਤਿਸ ਕਾ ਨਾਮ, ਆਦ ਸਤਿ ਜੁਗਾਦ ਸਤਿ, ਹੈ ਵੀ ਸਤਿ ਨਾਨਕ ਹੋਸੀ ਵੀ ਸਚ, ਆਦ ਸਚ ਜੁਗਾਦ ਸਚ, ਹੈ ਵੀ ਸਤਿ ਨਾਨਕ ਹੋਸੀ ਸਚ, ਹੈ ਵੀ ਸਚ ਨਾਨਕ ਹੋਸੀ ਵੀ ਸਚ, ਹੈ ਵੀ ਸਚ ਨਾਨਕ ਹੋਸੀ ਸਚ। ਸਤਿਗੁਰ ਤਿਸ ਕਾ ਨਾਮ, ਸਤਿਗੁਰ ਤਿਸ ਕਾ ਨਾਮ, ਸਤਿਗੁਰ ਤਿਸ ਕਾ ਨਾਮ, ਸਤਿਗੁਰ ਤਿਸ ਕਾ ਨਾਮ। ਧੰਨ ਗੁਰੂ ਨਾਨਕ ਦੇਵ ਸਾਹਿਬ ਜੀ, ਧੰਨ ਗੁਰੂ ਨਾਨਕ ਦੇਵ ਸਾਹਿਬ ਜੀ, ਧੰਨ ਗੁਰੂ ਨਾਨਕ ਦੇਵ ਸਾਹਿਬ ਜੀ, ਧੰਨ ਗੁਰੂ ਨਾਨਕ ਦੇਵ ਸਾਹਿਬ ਜੀ। ਸਤਿਗੁਰ ਤਿਸ ਕਾ ਨਾਮ, ਸਤਿਗੁਰ ਤਿਸ ਕਾ ਨਾਮ, ਸਤਿਗੁਰ ਤਿਸ ਕਾ ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ ਸਤਿਕਾਰਯੋਗ ਭਾਈ ਮੋਹਨ ਸਿੰਘ ਜੀ, ਜੋ ਗੁਰੂ ਪਾਤਸ਼ਾਹ ਦੀ ਕਿਰਪਾ ਸਦਕਾ ਵਿਸ਼ੇਸ਼ ਤੌਰ ਤੇ USA ਤੋਂ ਗੁਰੂ ਪਾਤਸ਼ਾਹ ਜੀ ਦਾ ਪ੍ਰਕਾਸ਼ ਪੁਰਬ ਮਨਾਉਣ ਵਾਸਤੇ ਨਨਕਾਣਾ ਸਾਹਿਬ ਪਹੁੰਚੇ ਹਨ। ਬਹੁਤ ਹੀ ਰਸਪਿੰਨੀ ਆਵਾਜ਼ ਦੇ ਵਿੱਚ ਆਪ ਸੰਗਤਾਂ ਨੂੰ ਇਲਾਹੀ ਕੀਰਤਨ ਦੁਆਰਾ ਨਿਹਾਲ ਕਰ ਰਹੇ ਸਨ। ਗੁਰੂ ਪਾਤਸ਼ਾਹ ਜੀ ਕਿਰਪਾ ਕਰਨ ਤੇ ਇਹਨਾਂ ਨੂੰ ਚੜ੍ਹਦੀ ਕਲਾ ਜੀਵਨ ਬਖਸ਼ਿਸ਼ ਕਰਨ। ਸੋ ਹੁਣ ਮੈਂ ਬੇਨਤੀ ਕਰਾਂਗਾ ਗੁਰਦੁਆਰਾ ਭਾਈ ਜੋਗਾ ਸਿੰਘ ਦੇ ਹਜ਼ੂਰੀ ਰਾਗੀ ਭਾਈ ਗੁਰਵਿੰਦਰ ਸਿੰਘ ਜੀ 10 ਮਿੰਟਾਂ ਵਾਸਤੇ ਇੱਕ ਸ਼ਬਦ ਦੁਆਰਾ ਹਾਜ਼ਰੀ ਭਰਨਗੇ। ਬੇਨਤੀ ਹੈ ਸਮੂਹ ਜਥਿਆਂ ਨੂੰ ਕਿ 10 ਮਿੰਟ 15 ਮਿੰਟ ਕਿਸੇ ਰਾਗੀ ਵਾਸਤੇ ਕੋਈ ਜ਼ਿਆਦਾ ਸਮਾਂ ਨਹੀਂ ਹੁੰਦਾ, ਲੇਕਿਨ ਸਾਰਿਆਂ ਦੀ ਇਹ ਸ਼ਰਧਾ ਭਾਵਨਾ, ਜਿੰਨੇ ਵੀ ਸਿੰਧ ਤੋਂ, ਪਿਸ਼ਾਵਰ ਤੋਂ, ਪੰਜਾ ਸਾਹਿਬ ਤੋਂ, ਨਨਕਾਣਾ ਸਾਹਿਬ ਤੋਂ, ਹੋਰ ਵੱਖ-ਵੱਖ ਇਲਾਕਿਆਂ ਤੋਂ ਜਿਹੜੇ ਰਾਗੀ ਸਿੰਘ ਸਿੰਘਣੀਆਂ ਵੀਰ ਸਾਡੇ ਆਏ ਹਨ, ਸਾਰਿਆਂ ਦੀ ਮਨ ਦੀ ਭਾਵਨਾ ਕਿ ਕੁਛ ਨਾ ਕੁਛ ਸਮਾਂ ਤੇ ਇਹਨਾਂ ਨੂੰ ਮਿਲੇ ਤਾਂ ਉਹ ਇੱਥੇ ਆ ਕੇ ਹਾਜ਼ਰੀ ਭਰਨ। ਸੋ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਸਾਰਿਆਂ ਨੂੰ ਗੁਰੂ ਘਰ ਦੇ ਵਿੱਚ ਸ਼ਬਦ ਕੀਰਤਨ ਦੁਆਰਾ ਸਮਾਂ ਦਿੱਤਾ ਜਾਵੇ। ਸੋ 10 ਮਿੰਟਾਂ ਵਾਸਤੇ ਭਾਈ ਗੁਰਵਿੰਦਰ ਸਿੰਘ ਜੀ ਆਪ ਸੰਗਤਾਂ ਨੂੰ ਇਲਾਹੀ ਕੀਰਤਨ ਦੁਆਰਾ ਨਿਹਾਲ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਗੁਰੂ ਨਾਨਕ ਜਗ ਮਾਹਿ ਫਟਾ ਵਾਹਿਗੁਰੂ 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 ਮਨ ਕਮੀ ਕਮ ਤਰੀ ਤੂੰ ਦਰਿਆ ਖੁਦਾਇਆ ਤੂੰ ਦਰਿਆ ਤੂੰ ਦਰਿਆ ਤੂੰ ਦਰਿਆ अवर जहर चीज न पाया गुरु नानक जग माहि पठाया गुरु नानक जग माहि पठाया सुनी पुकार चरण धोए रहदास कर चरण धोए रहदास कर चरनामृत सिखा गुरु नानक जग माहि
पार ब्रह्म पूरण ब्रह्म पार ब्रह्म पूरन ब्रह्म पार ब्रह्म पूरण ब्रह्म कल जुग अंदर एक दिखा कल जुग अंदर एक दिखाया सुनी पुकार दातार तब सुनी पुकार दातार तब गुरु नानक जग माहे पठाया गुरु नानक जग माहे पठाया चार तरम दे चारि पैर तरम दे चार तरम दे चार एक वरन कराया चार एक वरन कराया सुनी पुकार दातार तब सुनी पुकार दातार तब गुरु नानक जग माहे पठाया गुरु नानक जग माहे पठाया राणा रंग बराबरी राणा रंग बराबरी राणा रंग बराबरी पैरी पावना जग बरता पैरी पावना जग बरता उल्टा खेलना पिरम दा उल्टा खेलना रबदा उल्टा खेल पिरम दा
ਗੁਰੂ ਨਾਨਕ ਜਗ ਮਾਹੀ ਪਟਾ ਗੁਰੂ ਨਾਨਕ ਜਗ ਮਾਹੀ ਪਟਾ। ਬਹੁਤ ਹੀ ਧੰਨਵਾਦ ਸਾਰੀ ਸੰਗਤ ਦਾ ਤੇ ਪ੍ਰਬੰਧਕ ਜਨਾਂ ਦਾ ਜਿਨ੍ਹਾਂ ਨੇ ਸਾਨੂੰ ਮੌਕਾ ਦਿੱਤਾ ਹੈ। ਬਹੁਤ ਹੀ ਧੰਨਵਾਦ ਸਾਰਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਪੰਜਾਬੀ ਰੇਡੀਓ USA ਉੱਤੇ ਚੱਲ ਰਹੀ ਗੁਰਦੁਆਰਾ ਸਾਹਿਬ ਜਨਮ ਸਥਾਨ ਨਨਕਾਣਾ ਸਾਹਿਬ ਤੋਂ ਇਸ ਕਵਰੇਜ ਨੂੰ ਤੁਹਾਡੇ ਸਾਰਿਆਂ ਤੱਕ ਪਹੁੰਚਾਉਣ ਦੇ ਵਿੱਚ ਸਾਡਾ ਸਹਿਯੋਗ ਕੀਤਾ ਹੈ ਸਿਆਟਲ ਦੀਆਂ ਸੰਗਤਾਂ ਸਤਨਾਮ ਸਿੰਘ, ਹਰਬੰਸ ਕੌਰ ਸ਼ੇਰਗਿੱਲ ਸੈਲਮਾ, ਸਵਰਨ ਕੌਰ ਪੰਨੂ ਸੈਲਮਾ, ਕਸ਼ਮੀਰ ਕੌਰ ਪੰਨੂ, ਕੇਵਲ ਸਿੰਘ, ਤੇਜਿੰਦਰ ਕੌਰ ਜੌਹਲ ਯੂਬਾ ਸਿਟੀ, ਮਨਜੀਤ ਸਿੰਘ ਕਸ਼ਮੀਰ ਕੌਰ ਯੂਬਾ ਸਿਟੀ, ਦਲਬੀਰ ਸਿੰਘ ਜਸਵੰਤ ਕੌਰ ਅਟਵਾਲ ਯੂਬਾ ਸਿਟੀ, ਮਹਿੰਦਰ ਸਿੰਘ, ਹਰਜੀਤ ਕੌਰ ਜੱਜ ਯੂਬਾ ਸਿਟੀ, ਨਾਗਰਾ ਪਰਿਵਾਰ ਸੈਕਰਾਮੈਂਟੋ, ਗੁਰਚਰਨ ਸਿੰਘ ਬੇਕਰਸਫੀਲਡ, ਨਰਿੰਦਰਜੀਤ ਸਿੰਘ ਗਿੱਲ ਯੂਨੀਅਨ ਸਿਟੀ, ਬਲਵਿੰਦਰ ਕੌਰ ਬੇਕਰਸਫੀਲਡ, ਸੁਖਦੇਵ ਸੰਧੂ ਐਲਗਰੋਵ, ਸੁਖਜਿੰਦਰ ਸਿੰਘ ਫ੍ਰੈਜ਼ਨੋ, ਸਤਨਾਮ ਸਿੰਘ ਯੂਬਾ ਸਿਟੀ, ਗੁਰਿੰਦਰ ਸਿੰਘ ਘੁੰਮਣ ਰੋਜ਼ਵੈਲ, ਗੁਰਪ੍ਰੀਤ ਸਿੰਘ ਢਿੱਲੋਂ ਬਰਕਲੇ, ਸ਼ਮਸ਼ੇਰ ਸਿੰਘ ਪ੍ਰਧਾਨ ਸ਼ਹੀਦ ਭਾਈ ਮਨੀ ਸਿੰਘ ਕਲਚਰਲ ਸੁਸਾਇਟੀ ਨਿਊਯਾਰਕ, ਮਹਿੰਦਰ ਕੌਰ ਸੈਨ ਹੋਜ਼ੇ, ਰਸ਼ਪਾਲ ਕੌਰ ਬਾਸੀ ਸੈਂਗਰ, ਹਰਨੇਕ ਸਿੰਘ ਪਾਬਲਾ ਇੰਡੀਅਨ ਕੁਜ਼ੀਨ ਸਿਆਟਲ, ਕੁਲਦੀਪ ਕੌਰ ਜਗਤਾਰ ਕੌਰ ਸੈਕਰਾਮੈਂਟੋ, ਜਸਵੀਰ ਸਿੰਘ ਸਿੱਧੂ, ਕੁਲਵੰਤ ਸਿੰਘ ਮੰਡੇਰਾ, ਗੁਰਚਰਨ ਸਿੰਘ ਨਵਜੀਤ ਢਿੱਲੋਂ ਯੂਬਾ ਸਿਟੀ, ਗੁਰਨਾਮ ਸਿੰਘ ਦਵਿੰਦਰ ਕੌਰ ਚੱਠਾ ਹੇਵਰਡ, ਗੁਰਤੇਜ ਸਿੰਘ ਸਰਬਜੀਤ ਕੌਰ ਸੈਕਰਾਮੈਂਟੋ, ਗੁਰਸ਼ਰਨ ਕੌਰ ਗੋਸਲ, ਗੁਰਮੇਜ ਕੌਰ ਸੈਕਰਾਮੈਂਟੋ ਤੇ ਗੁਪਤਦਾਨੀ ਪਰਿਵਾਰ। ਇਹਨਾਂ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ। ਜੇ ਤੁਸੀਂ ਵੀ ਇਸ ਕਵਰੇਜ ਦੇ ਵਿੱਚ ਆਪਣਾ ਯੋਗਦਾਨ ਪਾਉਣਾ ਚਾਹੁੰਦੇ ਹੋ, ਸਪਾਂਸਰ ਕਰਨਾ ਚਾਹੁੰਦੇ ਹੋ ਤਾਂ ਕਾਲ 408 272 5200। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਵੀਰ ਗੁਰਵਿੰਦਰ ਸਿੰਘ ਜੀ ਦਾ, ਜਿਨ੍ਹਾਂ ਨੇ ਆਪ ਸੰਗਤਾਂ ਨੂੰ ਇਲਾਹੀ ਕੀਰਤਨ ਦੁਆਰਾ ਨਿਹਾਲ ਕੀਤਾ ਹੈ। ਸੋ ਹੁਣ ਮੈਂ ਬੇਨਤੀ ਕਰਾਂਗਾ ਬੀਬੀ ਤਰਨਜੀਤ ਕੌਰ ਜੀ ਗੁਰਦੁਆਰਾ ਡੇਰਾ ਸਾਹਿਬ ਤੋਂ 10 ਮਿੰਟਾਂ ਵਾਸਤੇ ਆਪ ਸੰਗਤਾਂ ਨੂੰ ਇੱਕ ਸ਼ਬਦ ਦੁਆਰਾ ਨਿਹਾਲ ਕਰਨਗੇ। ਸੋ ਮੈਂ ਧੰਨਵਾਦ ਕਰਦਾ ਜੋ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੋਂ ਹਜ਼ੂਰੀ ਰਾਗੀ ਭਾਈ ਸਾਹਿਬ ਭਾਈ ਬਲਵਿੰਦਰ ਸਿੰਘ ਪਹੁੰਚੇ ਹਨ। ਉਹ ਵੀ ਸਟੇਜ 'ਤੇ ਸਜੇ ਹਨ। ਉਹ ਵੀ ਕੁਝ ਸਮੇਂ ਤੱਕ ਆਪ ਸੰਗਤਾਂ ਦੇ ਸਨਮੁਖ ਹੋਣਗੇ। ਸੋ ਬੇਨਤੀ ਹੈ ਬੀਬੀ ਤਰਨਜੀਤ ਕੌਰ ਜੀ ਨੂੰ 10 ਮਿੰਟਾਂ ਵਾਸਤੇ ਇੱਕ ਸ਼ਬਦ ਦੁਆਰਾ ਆਪ ਸੰਗਤਾਂ ਨੂੰ ਨਿਹਾਲ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਦਾਸ ਜਥੇ ਵੱਲੋਂ ਅਤੇ ਸਮੂਹ ਪਰਿਵਾਰ ਵੱਲੋਂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਦੀਆਂ ਸਮੂਹ ਸੰਗਤਾਂ ਨੂੰ ਲੱਖਾਂ ਤੇ ਕਰੋੜਾਂ ਵਾਰ ਵਧਾਈ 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 ਹੋਵੇ। ਬੋਲੇ ਸੋ ਨਿਹਾਲ। ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੋ ਤਰਿਆ। ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੋ ਤਰਿਆ। ਗੁਰ ਪ੍ਰਸਾਦ ਪਰਮ ਪਦ ਪਾਇਆ।
जन्म पिता लोक सूत बनता, कोई न किसकी दरिया। सिर सिर रिझक संभाले ठाकुर, सिर सिर रिझक संभाले ठाकुर। ताका रिझक आगे कर दरिया, मेरे माधो जी। सतसंगत मिले सो दरिया, मेरे माधो जी। सतसंगत मिले सो दरिया। उड़े उड़े आवे से कोसा, उड़े उड़े आवे से कोसा। तिस पाछे बजरे चरिया, तीन कावड़ कलावे कावड़ चुगावे। तीन कावड़ कलावे कावड़ चुगावे। मन में सिमरन करिया, मेरे माधो जी। सतसंगत मिले सो दरिया, मेरे माधो जी। सतसंगत मिले सो दरिया। सब निदान दस अष्ट सिद्धान, सब निदान दस अष्ट सिद्धान। ठाकुर कर तर धरिया, जन नानक बल बल सत बल जाए। जन नानक बल बल सत बल जाए। तेरा अंत न पारा वरिया, मेरे माधो जी। सतसंगत मिले सो दरिया, मेरे माधो जी। सतसंगत मिले सो दरिया। गुर प्रसाद परम पद पाया, गुर प्रसाद परम पद पाया। सुख काष्ठ हरिया, मेरे माधो जी। सतसंगत मिले सो दरिया, मेरे माधो जी। सतसंगत मिले सो दरिया, मेरे माधो जी। सतसंगत मिले सो दरिया। सतगुर होए दयालता, सरदा पूरिए। सतगुर होए दयालता, सरदा पूरिए। सतगुर होए दयालना, कबू चूरिए। सतगुर होए दयालना, कबू चूरिए। सतगुर होए दयालता,
ਸਤਿਗੁਰ ਹੋਏ ਦਿਆਲਤਾ ਹਰ ਰੰਗ ਮਾਣੀਏ ਸਤਿਗੁਰ ਹੋਏ ਦਿਆਲਤਾ ਸਰਦਾ ਪੂਰੀਏ ਸਤਿਗੁਰ ਹੋਏ ਦਿਆਲਤਾ ਸਰਦਾ ਪੂਰੀਏ ਸਤਿਗੁਰ ਹੋਏ ਦਿਆਲਤਾ ਜਮ ਕਾ ਡਰ ਗਿਆ ਸਤਿਗੁਰ ਹੋਏ ਦਿਆਲਤਾ ਜਮ ਕਾ ਡਰ ਗਿਆ ਸਤਿਗੁਰ ਹੋਏ ਦਿਆਲਤਾ ਸਦੀ ਸੁਖ ਦਿਹਾ ਸਤਿਗੁਰ ਹੋਏ ਦਿਆਲਤਾ ਸਦੀ ਸੁਖ ਦਿਹਾ ਸਤਿਗੁਰ ਹੋਏ ਦਿਆਲਤਾ ਸਰਦਾ ਪੂਰੀਏ ਸਤਿਗੁਰ ਹੋਏ ਦਿਆਲਤਾ ਸਰਦਾ ਪੂਰੀਏ ਸਤਿਗੁਰ ਹੋਏ ਦਿਆਲਤਾ ਨਾਨਕ ਪਾਈਏ ਸਤਿਗੁਰ ਹੋਏ ਦਿਆਲਤਾ ਨਾਨਕ ਪਾਈਏ ਸਤਿਗੁਰ ਹੋਏ ਦਿਆਲਤਾ ਸਚ ਸਮਾਈਏ ਸਤਿਗੁਰ ਹੋਏ ਦਿਆਲਤਾ ਸਚ ਸਮਾਈਏ ਸਤਿਗੁਰ ਹੋਏ ਦਿਆਲਤਾ ਸਰਦਾ ਪੂਰੀਏ ਸਤਿਗੁਰ ਹੋਏ ਦਿਆਲਤਾ ਸਰਦਾ ਪੂਰੀਏ ਸਤਿਗੁਰ ਹੋਏ ਦਿਆਲਤਾ ਕਬੋ ਚੂਰੀਏ ਸਤਿਗੁਰ ਹੋਏ ਦਿਆਲਤਾ ਕਬੋ ਚੂਰੀਏ ਸਤਿਗੁਰ ਹੋਏ ਦਿਆਲਤਾ ਸਰਦਾ ਪੂਰੀਏ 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 ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਬੀਬੀ ਤਰਨਜੀਤ ਕੌਰ ਜੀ ਇਹਨਾਂ ਦੇ ਜੱਥੇ ਦਾ। ਗੁਰੂ ਪਾਤਸ਼ਾਹ ਕਿਰਪਾ ਕਰਨ ਇਸੇ ਤਰ੍ਹਾਂ ਹੀ ਗੁਰਮਤਿ ਸਿੰਘ ਜੀ ਦੁਆਰਾ ਸੰਗਤਾਂ ਦੀ ਸੇਵਾ ਕਰਦੇ ਰਹਿਣ। ਸੋ ਬੇਨਤੀ ਕਰਾਂਗਾ ਬੀਬੀ ਗੁਲਿੰਦਰ ਕੌਰ ਜੀ ਨਨਕਾਣਾ ਸਾਹਿਬ ਤੋਂ ਹਜ਼ੂਰੀ ਰਾਗੀ ਜੱਥਾ ਅਤੇ ਬੀਬੀ ਕੁਲਜੀਤ ਕੌਰ ਜੀ ਨੂੰ ਇਸ ਸਟੇਜ ਤੇ ਸ਼ਾਇਦ ਕਿਰਪਾਲਤਾ ਕਰਨ। ਆਪ ਸੰਗਤਾਂ ਨੂੰ ਇਲਾਹੀ ਕੀਰਤਨ ਦੁਆਰਾ ਨਿਹਾਲ ਕਰਨਗੇ। ਇਹਨਾਂ ਤੋਂ ਉਪਰੰਤ ਸਤਿਕਾਰਯੋਗ ਭਾਈ ਬਲਵਿੰਦਰ ਸਿੰਘ ਜੀ ਜੋ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੋਂ ਪਹੁੰਚੇ ਹਨ, ਉਹ ਆਪ ਸੰਗਤਾਂ ਦੇ ਸਾਹਮਣੇ ਹਾਜ਼ਰੀ ਭਰਨਗੇ। ਸੰਗਤਾਂ ਨੂੰ ਬੇਨਤੀ ਹੈ ਇਸੇ ਤਰ੍ਹਾਂ ਪਿਆਰ ਸਤਿਕਾਰ ਨਾਲ ਸਜੇ ਰਹੋ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
वाहिगुरु जी का खालसा वाहिगुरु जी की फतेह। तू है बाहू तेरी रजा, तेरी रजा, तेरी रजा। तू है बाहू तेरी रजा, तेरी रजा, तेरी रजा। तू है बाहू तेरी रजा, तेरी रजा, तेरी रजा। जो किछ कर है सोई पर होए बा, जो किछ कर है सोई पर होए बा। अवर न करना जाए, अवर न करना जाए। तू है बाहू तेरी रजा, तेरी रजा, तेरी रजा। तू है बाहू तेरी रजा, तेरी रजा, तेरी रजा। आवत की नैन राखिया, जावत क्या राखिया जाए। आवत की नैन राखिया, जावत क्या राखिया जाए। जिसने हो आसुई पर जान, झांसी नहीं समाए। जो किछ कर है सोई पर होए बा, जो किछ कर है सोई पर होए बा। अवर न करना जाए, अवर न करना जाए। तू है बाहू तेरी रजा, तेरी रजा, तेरी रजा। तू है बाहू तेरी रजा, तेरी रजा, तेरी रजा। जैसे हर हर की माला टेढ़ लगत है, एक सपने और मेरा पर आता है। जैसे हर हर की माला टेढ़ लगत है, एक सपने और मेरा पर आता है। ऐसो ही
तेरी रज़ा। वाहिगुरू जी का खालसा, वाहिगुरू जी की फतेह। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਜ ਨਿਵਾਜੀ ਸਾਧ ਸੰਗਤ ਜੀਓ, ਇਹ ਸਨ ਬੀਬੀ ਗੁਲਿੰਦਰ ਕੌਰ ਸ੍ਰੀ ਨਨਕਾਣਾ ਸਾਹਿਬ ਤੋਂ। ਸਤਿਗੁਰਾਂ ਦੀ ਅਪਾਰ ਬਖਸ਼ਿਸ਼ਾਂ ਕਿ ਆਪਾਂ ਸਾਰੇ ਇੱਕ ਐਸੇ ਪਾਵਨ ਪਵਿੱਤਰ ਅਸਥਾਨ ਤੇ ਸੁਸ਼ੋਭਿਤ ਹਾਂ ਕਿ ਜਿੱਥੇ ਸਿੱਖ ਪੰਥ ਦੇ ਪਹਿਲੇ ਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਅਵਤਾਰ ਧਾਰਿਆ ਅਤੇ ਅੱਜ ਅਸੀਂ ਦੇਸ਼ਾਂ ਵਿਦੇਸ਼ਾਂ ਤੋਂ ਸਮੁੱਚੀਆਂ ਸੰਗਤਾਂ ਇਸ ਪਾਵਨ ਪਵਿੱਤਰ ਦਰ ਦੀਆਂ ਹਾਜ਼ਰੀਆਂ ਭਰ ਰਹੇ ਹਾਂ। ਪਿਆਰੀ ਸਾਧ ਸੰਗਤ ਜੀ, ਹਮੇਸ਼ਾ ਸਵਾਲ ਕੀਤਾ ਜਾਂਦਾ ਹੈ ਕਿ ਆਪਾਂ ਜਿੰਨੇ ਵੀ ਸੰਸਾਰ ਹਾਂ ਇਹ ਅਕਾਲ ਪੁਰਖ ਦੇ ਬੱਚੇ ਹਾਂ, ਔਰ ਜਦੋਂ ਅਕਾਲ ਪੁਰਖ ਦੇ ਬੱਚੇ ਹੋਣ ਔਰ ਇਹਨੂੰ ਕੰਪੇਅਰ ਕੀਤਾ ਜਾਵੇ ਆਪਣੇ ਮਾਤਾ ਪਿਤਾ ਨੂੰ, ਤਾਂ ਉਸ ਵੇਲੇ ਮਾਤਾ ਪਿਤਾ ਦਾ ਵੀ ਕੋਈ ਨਾ ਕੋਈ ਬੱਚਾ ਬਹੁਤ ਚਹੀਤਾ ਹੁੰਦਾ ਹੈ ਤੇ ਕਿਸ ਨੂੰ ਘੱਟ ਪਿਆਰ ਵੀ ਹੁੰਦਾ ਹੈ। ਇਸੇ ਤਰ੍ਹਾਂ ਜਦੋਂ ਆਪਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਪਾਵਨ ਪਵਿੱਤਰ ਅਸਥਾਨ ਤੇ ਪਹੁੰਚ ਵੀ ਜਾਂਦੇ ਹਾਂ, ਸਾਡੀ ਅਰਦਾਸ ਵੀ ਪ੍ਰਵਾਨ ਹੋ ਜਾਂਦੀ ਹੈ, ਪਰ ਫਿਰ ਵੀ ਆਪਾਂ ਸ਼ਾਇਦ ਗੁਰੂ ਘਰ ਦੇ ਵਿੱਚ ਆ ਕੇ ਵੀ ਆਪਣੀ ਹਾਜ਼ਰੀ ਪ੍ਰਵਾਨ ਨਹੀਂ ਕਰਾ ਸਕਦੇ। ਜਿਸ ਵੇਲੇ ਬਹੁਤ ਸਾਰੀਆਂ ਸੰਗਤਾਂ ਨੂੰ ਹੁਣ ਤੁਸੀਂ ਦੇਖਿਆ ਹੋਇਆ ਕਿ ਬਾਹਰ ਫਿਰ ਰਹੇ ਹਨ, ਬਹੁਤ ਸਾਰੀਆਂ ਸੰਗਤਾਂ ਲੰਗਰਾਂ ਦੇ ਵਿੱਚ ਹਨ, ਬਹੁਤ ਸਾਰੀਆਂ ਸੰਗਤਾਂ ਆਪਣੇ ਕਮਰਿਆਂ ਦੇ ਵਿੱਚ ਹਨ, ਪਰ ਮਾਫ ਕਰਨਾ ਪਿਆਰੀ ਸਾਧ ਸੰਗਤ ਜੀ, ਸਮਾਂ ਕੁਝ ਬਹੁਤ ਜ਼ਿਆਦਾ ਨਹੀਂ ਹੈ। ਜਸਟ 26 ਘੰਟੇ ਤੋਂ ਬਾਅਦ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਪ੍ਰਕਾਸ਼ ਹੋਣਾ ਹੈ, ਔਰ ਉਸ ਤੋਂ ਬਾਅਦ ਆਪਾਂ ਸਾਰਿਆਂ ਨੇ ਇੱਥੋਂ ਅਰਦਾਸਾਂ ਕਰਕੇ ਆਪਣੇ ਘਰਾਂ ਨੂੰ ਤੁਰ ਜਾਣਾ। ਸੋ ਮੇਰੀ ਬੇਨਤੀ ਹੈ ਕਿ ਜੇ ਸਤਿਗੁਰਾਂ ਦੇ ਚਰਨਾਂ 'ਚ ਆਏ ਆ ਤੇ ਆਓ ਆਪਣੀ ਹਾਜ਼ਰੀ ਸਾਹਿਬਾਂ ਦੇ ਦਰ ਤੇ ਜ਼ਰੂਰ ਪ੍ਰਵਾਨ ਕਰਨ ਦੀ ਕੋਸ਼ਿਸ਼ ਕਰੀਏ। ਇੱਕ ਮਨ ਇੱਕ ਚਿੱਤ ਹੋ ਕੇ ਗੁਰਬਾਣੀ ਨਾਲ ਆਪਣੇ ਮਨਾਂ ਨੂੰ ਇਕਾਗਰ ਕਰੀਏ ਅਤੇ ਉਸ ਗੁਰਬਾਣੀ ਰਾਹੀਂ ਆਪਣੇ ਮਨੁੱਖਾ ਜਨਮ ਨੂੰ ਸਫਲਾ ਕਰੀਏ। ਇੱਕ ਬੇਨਤੀ ਜ਼ਰੂਰ ਕਰਾਂਗਾ ਕਿ ਸਤਿਗੁਰਾਂ ਦੇ ਚਰਨਾਂ 'ਚ ਬੈਠਿਆ ਹੋਇਆ ਬਹੁਤ ਸਾਰੀ ਬੀਬੀਆਂ ਦੇ ਸਿਰ ਹਲੇ ਵੀ ਨਹੀਂ ਕੱਜੇ, ਔਰ ਸਾਡੇ ਸਿਰਾਂ ਤੇ ਦੁਪੱਟਾ ਨਹੀਂ ਹੈ। ਕਦੀ ਸੋਚਿਆ ਹੋਇਆ ਹੈ ਕਿ ਗੁਰੂ ਨਾਨਕ ਦੇਵ ਜੀ ਮਹਾਰਾਜ ਅੱਜ ਕਿੰਨੇ ਕੁ ਖਫਾ ਹੋ ਜਾਣਗੇ ਕਿ ਮੇਰੇ ਦਰ ਤੇ ਮੇਰੀਆਂ ਬੱਚੀਆਂ ਮੇਰੇ ਕੋਲ ਔਰ ਨੰਗੇ ਸਿਰ ਬੈਠੀਆਂ ਹੋਣ, ਨੰਗੇ ਸਿਰ ਟੁਰਦੀਆਂ ਫਿਰਦੀਆਂ ਹੋਣ, ਤੇ ਸ਼ਾਇਦ ਮੇਰਾ ਬਾਪੂ ਮੇਰੇ ਤੋਂ ਨਾਰਾਜ਼ ਨਾ ਹੋ ਜਾਏ। ਸੋ ਹੁਣ ਮੈਂ ਬੇਨਤੀ ਕਰਾਂਗਾ ਬੀਬੀ ਕੁਲਜੀਤ ਕੌਰ ਉਹਨਾਂ ਨੂੰ ਕਿ ਕੇਵਲ 10 ਮਿੰਟਾਂ ਰਾਹੀਂ ਸੰਗਤਾਂ ਨੂੰ ਗੁਰਬਾਣੀ ਨਾਲ ਨਿਹਾਲ ਕਰਨ। ਇਸ ਤੋਂ ਉਪਰੰਤ ਬਹੁਤ ਹੀ ਮਾਣਯੋਗ ਭਾਈ ਸਾਹਿਬ ਭਾਈ ਬਲਵਿੰਦਰ ਸਿੰਘ ਅਤੇ ਤਿਨਾਂ ਦਾ ਹਜ਼ੂਰੀ ਰਾਗੀ ਜੱਥਾ ਸ੍ਰੀ ਦਰਬਾਰ ਸਾਹਿਬ ਤੋਂ ਜੋ ਕਿ ਖਾਸ ਤੌਰ ਤੇ ਇੱਥੇ ਪਹੁੰਚੇ ਹਨ, ਉਹਨਾਂ ਨੇ ਵੀ ਕੀਰਤਨ ਕਰਨਾ ਹੈ। ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਕਰਾਂਗਾ ਕਿ ਬਹੁਤ ਹੀ ਪਿਆਰ ਨਾਲ ਇਸੇ ਤਰ੍ਹਾਂ ਇਕਾਗਰ ਹੋਣ, ਔਰ ਜਿੱਥੇ ਕਿਤੇ ਮੇਰੀ ਆਵਾਜ਼ ਪਹੁੰਚਦੀ ਹੈ ਆਪ ਸਾਰਿਆਂ ਨੇ ਦੀਵਾਨ ਦੇ ਵਿੱਚ ਜ਼ਰੂਰ ਹਾਜ਼ਰੀ ਭਰਨੀ ਹੈ। ਬੀਬੀ ਕੁਲਜੀਤ ਕੌਰ ਜੀ। ਪੰਜਾਬੀ ਰੇਡੀਓ USA ਉੱਤੇ ਚੱਲ ਰਹੀ ਗੁਰਦੁਆਰਾ ਸਾਹਿਬ ਜਨਮ ਅਸਥਾਨ ਨਨਕਾਣਾ ਸਾਹਿਬ ਤੋਂ ਇਸ ਕਵਰੇਜ ਨੂੰ ਤੁਹਾਡੇ ਸਾਰਿਆਂ ਤੱਕ ਪਹੁੰਚਾਉਣ ਦੇ ਵਿੱਚ ਸਾਡਾ ਸਹਿਯੋਗ ਕੀਤਾ ਹੈ। ਸਿਆਟਲ ਦੀਆਂ ਸੰਗਤਾਂ ਸਤਨਾਮ ਸਿੰਘ, ਹਰਬੰਸ ਕੌਰ ਸ਼ੇਰਗਿੱਲ ਸੈਲਮਾ, ਸਵਰਨ ਕੌਰ ਪੰਨੂ ਸੈਲਮਾ, ਕਸ਼ਮੀਰ ਕੌਰ ਪੰਨੂ, ਕੇਵਲ ਸਿੰਘ, ਤਜਿੰਦਰ ਕੌਰ ਜੌਹਲ ਯੂਬਾ ਸਿਟੀ, ਮਨਜੀਤ ਸਿੰਘ ਕਸ਼ਮੀਰ ਕੌਰ ਯੂਬਾ ਸਿਟੀ, ਦਲਬੀਰ ਸਿੰਘ ਜਸਵੰਤ ਕੌਰ ਅਟਵਾਲ ਯੂਬਾ ਸਿਟੀ, ਮਹਿੰਦਰ ਸਿੰਘ, ਹਰਜੀਤ ਕੌਰ ਜੱਜ ਯੂਬਾ ਸਿਟੀ, ਨਾਗਰਾ ਪਰਿਵਾਰ ਸੈਕਰਾਮੈਂਟੋ, ਗੁਰਚਰਨ ਸਿੰਘ ਬੇਕਰਸਫੀਲਡ, ਨਰਿੰਦਰਜੀਤ ਸਿੰਘ ਗਿੱਲ ਯੂਨੀਅਨ ਸਿਟੀ, ਬਲਵਿੰਦਰ ਕੌਰ ਬੇਕਰਸਫੀਲਡ, ਸੁਖਦੇਵ ਸੰਧੂ ਐਲਗਰੋਵ, ਸੁਖਜਿੰਦਰ ਸਿੰਘ ਫ੍ਰੈਜ਼ਨੋ, ਸਤਨਾਮ ਸਿੰਘ ਯੂਬਾ ਸਿਟੀ, ਗੁਰਿੰਦਰ ਸਿੰਘ ਘੁੰਮਣ ਰੋਜ਼ਵੈਲ, ਗੁਰਪ੍ਰੀਤ ਸਿੰਘ ਢਿੱਲੋਂ ਬਰਕਲੇ, ਸ਼ਮਸ਼ੇਰ ਸਿੰਘ ਪ੍ਰਧਾਨ ਸ਼ਹੀਦ ਭਾਈ ਮਨੀ ਸਿੰਘ ਕਲਚਰਲ ਸੁਸਾਇਟੀ ਨਿਊਯਾਰਕ, ਮਹਿੰਦਰ ਕੌਰ ਸੈਨ ਹੋਜ਼ੇ, ਰਸ਼ਪਾਲ ਕੌਰ ਬਾਸੀ ਸੈਂਗਰ, ਹਰਨੇਕ ਸਿੰਘ ਪਾਵਲਾ ਇੰਡੀਅਨ ਕੁਜ਼ੀਨ ਸਿਆਟਲ,
ਕੁਲਦੀਪ ਕੌਰ, ਜਗਤਾਰ ਕੌਰ ਸੈਕਰਾਮੈਂਟੋ, ਜਸਵੀਰ ਸਿੰਘ ਸਿੱਧੂ, ਕੁਲਵੰਤ ਸਿੰਘ ਮੰਡੇਰਾ, ਗੁਰਚਰਨ ਸਿੰਘ ਨਵਜੀਤ ਢਿੱਲੋਂ ਯੂਨੀਵਰਸਿਟੀ, ਗੁਰਨਾਮ ਸਿੰਘ, ਦਵਿੰਦਰ ਕੌਰ ਚੱਠਾ ਹੇਵਰਡ, ਗੁਰਤੇਜ ਸਿੰਘ, ਸਰਬਜੀਤ ਕੌਰ ਸੈਕਰਾਮੈਂਟੋ, ਗੁਰਸ਼ਰਨ ਕੌਰ ਗੋਸਲ, ਗੁਰਮੇਜ ਕੌਰ ਸੈਕਰਾਮੈਂਟੋ ਤੇ ਗੁਪਤਦਾਨੀ ਪਰਿਵਾਰ, ਇਹਨਾਂ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ। ਜੇ ਤੁਸੀਂ ਵੀ ਇਸ ਕਵਰੇਜ ਦੇ ਵਿੱਚ ਆਪਣਾ ਯੋਗਦਾਨ ਪਾਉਣਾ ਚਾਹੁੰਦੇ ਹੋ, ਸਪਾਂਸਰ ਕਰਨਾ ਚਾਹੁੰਦੇ ਹੋ ਤਾਂ ਕਾਲ 408 272 5200। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।